ਵਿਜ਼ਨ ਪੰਜਾਬ ਟੀਵੀ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਹੈਲਥਲਾਈਨ ਤੇ ਹੈਲਥਲਾਈਨ ਸ਼ੋਅ ਦੇ ਵਿੱਚ ਹਰ ਹਫਤੇ ਅਸੀਂ ਤੁਹਾਡੇ ਰੂਬਰੂ ਕਰਾਉਂਦੇ ਹਾਂ ਇੱਕ ਮਾਹਿਰ ਡਾਕਟਰ ਨੂੰ। ਤਾਂ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਵਿਕਰਮ ਚੌਹਾਨ, MD ਇਨ ਆਯੁਰਵੇਦਾ ਤੇ ਮਾਹਿਰ ਇਸ ਲਈ ਨੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਉਹਨਾਂ ਦੇ ਰੂਬਰੂ ਕਰਾਉਣ ਤੋਂ ਪਹਿਲਾਂ ਦਵਾਈਆਂ, ਜੜੀ ਬੂਟੀਆਂ ਉਗਾਉਣ ਤੋਂ ਲੈ ਕੇ ਜੜੀ ਬੂਟੀਆਂ ਤੋਂ ਦਵਾਈਆਂ ਕਿਵੇਂ ਬਣਾਉਣੀਆਂ ਨੇ ਤੋਂ ਤੁਹਾਡੇ ਤੱਕ ਪਹੁੰਚਾਉਣੀਆਂ ਕਿਵੇਂ ਨੇ, ਇਸ ਵਿੱਚ ਬਹੁਤ ਮਾਹਿਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਵਿਜ਼ਨ ਪੰਜਾਬ ਟੀਵੀ ਤੇ ਸਵਾਗਤ ਹੈ। ਥੈਂਕ ਯੂ ਜੀ। ਅਸੀਂ ਅੱਜ ਮੈਂ ਆਪਣੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਅਸੀਂ ਅੱਜ ਪੇਟ ਦੀਆਂ ਬਿਮਾਰੀਆਂ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਪੇਟ ਦੀਆਂ ਬਿਮਾਰੀਆਂ ਤੋਂ ਹੀ ਹੋਰ ਜਿਹੜੀਆਂ, ਜਦੋਂ ਸਾਡਾ ਸਟਮਕ ਅਪਸੈਟ ਹੁੰਦਾ ਹੈ ਤਾਂ ਉਸ ਤੋਂ ਬਾਅਦ ਹੋਰ ਬਿਮਾਰੀਆਂ ਜਿਹੜੀਆਂ ਆ ਉਹ ਆਪਣਾ ਘਰ ਬਣਾਉਂਦੀਆਂ ਨੇ ਸਰੀਰ ਦੇ ਵਿੱਚ। ਸੋ ਇਹ ਇੱਕ ਬਹੁਤ ਇੰਪੋਰਟੈਂਟ ਹੈਗਾ ਕਿ ਪੇਟ ਨੂੰ ਕਿਵੇਂ ਸਹੀ ਰੱਖਣਾ ਹੈ। ਜੇ ਪੇਟ ਵਿੱਚ ਕੋਈ ਪ੍ਰੋਬਲਮ ਹੈ ਤਾਂ ਉਸ ਨੂੰ ਕਿਵੇਂ ਡਾਇਗਨੋਸ ਕਰਨਾ, ਤੁਸੀਂ ਕਿਵੇਂ ਜਾਣਨਾ ਹੈ ਕਿ ਤੁਹਾਨੂੰ ਕਿਸ ਤਰੀਕੇ ਦੀ ਪ੍ਰੋਬਲਮ ਹੋ ਸਕਦੀ ਹੈ, ਇਸ ਬਾਰੇ ਵਿਸਥਾਰ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਇਹ ਦੱਸੋ, ਕਿਉਂਕਿ ਸਾਡੇ ਕੈਨੇਡਾ ਦੇ ਵਿੱਚ ਵੀ ਬਹੁਤ ਆਡੀਅנס ਸਾਡੀ ਹੈਗੀ ਹੈ, ਵਿਦੇਸ਼ਾਂ ਦੇ ਵਿੱਚ ਜਿਹੜੀ ਸਾਡੀ ਆਡੀਅנס ਦੇਖਦੀ ਹੈ, ਇੱਕ ਇਹ ਬੜਾ ਹੁੰਦਾ ਉਹਨਾਂ ਨੂੰ ਕਿ ਜਦੋਂ ਦੇਖਦੇ ਆ ਉਹਨਾਂ ਨੂੰ ਹੁੰਦਾ ਕਿ ਅਸੀਂ ਡਾਕਟਰ ਸਾਹਿਬ ਨਾਲ ਕਿਵੇਂ ਜਿਹੜਾ ਪਹੁੰਚ ਕਰਦੇ ਹਾਂ, ਕਿਵੇਂ ਅਸੀਂ ਅਪਰੋਚ ਕਰ ਸਕਦੇ ਹਾਂ। ਸੋ ਪੇਟ ਦੀਆਂ ਬਿਮਾਰੀਆਂ ਬਾਰੇ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਇਹ ਦੱਸੋ ਕਿ ਕਿਹਨਾਂ ਤਰੀਕਿਆਂ ਰਾਹੀਂ ਤੁਹਾਡੇ ਤੱਕ ਜਿਹੜਾ ਪਹੁੰਚਿਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ। ਮੈਂ ਚੰਡੀਗੜ੍ਹ 'ਚ ਪ੍ਰੈਕਟਿਸ ਕਰਦਾ, ਮੋਹਾਲੀ 'ਚ, ਔਰ ਮੇਰੀ ਵੈਬਸਾਈਟ ਹੈ planetayurveda.com। ਅਤੇ ਮੋਹਾਲੀ 'ਚ ਆਯੁਰਵੈਦਿਕ ਦਵਾਈਆਂ ਦੀ ਫੈਕਟਰੀ ਵੀ ਹੈ, ਮੇਰਾ ਕਲੀਨਿਕ ਵੀ ਹੈ। ਅਸੀਂ ਵਰਲਡ ਵਾਈਡ planetayurveda.com 'ਤੇ ਤੁਸੀਂ ਜਾ ਕੇ ਮੇਰੀ ਵੀ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਮੇਰੇ ਕੋਲ ਟੀਮ ਹੈ ਡਾਕਟਰਸ ਦੀ, 20-25 ਡਾਕਟਰਸ ਨੇ ਜਿਨ੍ਹਾਂ ਨਾਲ ਤੁਸੀਂ ਫੇਸ ਟੂ ਫੇਸ ਗੱਲ ਕਰ ਸਕਦੇ ਹੋ। ਅਤੇ ਫੇਸ ਟੂ ਫੇਸ ਗੱਲ ਕਰਨ ਨਾਲ ਤੁਸੀਂ ਕੰਸਲਟੇਸ਼ਨ ਬੁੱਕ ਕਰ ਸਕਦੇ ਹੋ, ਆਪਣੀ ਅਪਾਇੰਟਮੈਂਟ, ਅਤੇ ਫਿਰ ਅਸੀਂ ਸਾਡੀ ਟੀਮ ਜਿਹੜੀ ਹੈ ਤੁਹਾਨੂੰ ਗਾਈਡੈਂਸ ਦੇ ਦੇਗੀ। ਉਹ ਦਵਾਈਆਂ ਜਿਹੜੀਆਂ ਨੇ ਤੁਸੀਂ ਵਿਦਿਨ 4-5 ਡੇਜ਼ ਤੁਹਾਡੇ ਘਰ ਪਹੁੰਚ ਜਾਣਗੀਆਂ। ਬਿਲਕੁਲ। ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਅਪਰੋਚ ਕਰ ਸਕਦੇ ਹੋ, ਆਪਣੀਆਂ ਮੁਸ਼ਕਿਲਾਂ ਜਿਹੜੀਆਂ ਫੋਨ ਤੇ ਦੱਸ ਸਕਦੇ ਹੋ, ਆਪਣੀਆਂ ਪ੍ਰੋਬਲਮਸ ਦੱਸ ਸਕਦੇ ਹੋ। ਤੇ ਤੁਹਾਨੂੰ ਦੱਸ ਦਈਏ ਕਿ ਦੇਸ਼ ਵਿਦੇਸ਼ ਤੋਂ ਜਿਹੜਾ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜਾ ਉਹ ਆਪਣੀਆਂ ਦਵਾਈਆਂ ਜਿਹੜੀਆਂ ਪੇਸ਼ੈਂਟਸ ਤੱਕ ਪਹੁੰਚਾਉਂਦੇ ਨੇ ਤੇ ਬਹੁਤ ਜਲਦੀ ਜਿਹੜੀਆਂ ਇਹ ਸੁਵਿਧਾ ਉਹਨਾਂ ਤੱਕ ਪਹੁੰਚ ਜਾਂਦੀ ਹੈ। ਸੋ ਡਾਕਟਰ ਸਾਹਿਬ, ਹੁਣ ਆਉਂਦੇ ਹਾਂ ਅਸੀਂ ਮੇਨ ਮੁੱਦੇ ਤੇ। ਪੇਟ ਮੰਨਿਆ ਜਾਂਦਾ ਹੈ ਕਿ ਜਦੋਂ ਪੇਟ ਅਪਸੈਟ ਹੁੰਦਾ, ਸਟਮਕ ਅਪਸੈਟ ਹੁੰਦਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਹੋਰ ਬਿਮਾਰੀਆਂ ਜਿਹੜੀਆਂ ਉਹ ਪੇਟ ਤੋਂ ਸ਼ੁਰੂ ਹੁੰਦੀਆਂ, ਇਹ ਸੁਣਿਆ ਜਾਂਦਾ ਅਕਸਰ। ਸੋ ਕਿਸ ਤਰੀਕੇ ਦੀਆਂ ਬਿਮਾਰੀਆਂ ਜਿਹੜੀਆਂ ਪੇਟ ਨਾਲ ਸੰਬੰਧਿਤ ਜ਼ਿਆਦਾ ਜਿਹੜੀਆਂ ਅੱਜ ਕੱਲ੍ਹ ਹੁੰਦੀਆਂ ਨੇ? ਦੇਖੋ ਜੀ, ਪੇਟ ਆਯੁਰਵੇਦ 'ਚ ਸਾਰੀਆਂ ਬਿਮਾਰੀਆਂ ਦੇ ਜਿਹੜਾ ਜੜ ਹੈ ਨਾ, ਉਹ ਪੇਟ ਹੈ। ਬੇਸਿਕਲੀ ਸਾਡਾ ਖਾਣ ਪਾਣ ਜਾ ਕੇ ਕਿੱਥੇ ਜਾਂਦਾ, ਸਿੱਧਾ ਪੇਟ 'ਚ ਜਾਂਦਾ। ਤਾਂ ਖਾਣ ਪਾਣ ਜਿਸ ਤਰ੍ਹਾਂ ਦਾ ਹੋਏਗਾ ਉਸ ਤਰ੍ਹਾਂ ਦਾ ਫਿਰ ਪ੍ਰੋਬਲਮ ਬੰਦਾ ਬਣ ਜਾਏਗਾ, ਸਰੀਰ ਬਣ ਜਾਏਗਾ, ਹੈ ਨਾ। ਜਿਹੜਾ ਅਸੀਂ ਕੇਲਾ ਖਾਂਦੇ ਹਾਂ ਤਾਂ ਕੇਲੇ ਦਾ ਸਾਡੇ ਸੈੱਲ ਬਣ ਜਾਂਦੇ ਨੇ, ਜਾਂ ਸੇਬ ਖਾਂਦੇ ਹਾਂ ਤਾਂ ਸੇਬ ਦੇ ਵੀ ਸਾਡੇ ਸੈੱਲ ਬਣਦੇ ਨੇ, ਜਾਂ ਅਸੀਂ ਕੋਈ ਹੋਰ ਫਾਸਟ ਫੂਡ ਜਾਂ ਨੋਨ ਵੈਜ ਖਾਂਦੇ ਜਾਂ ਕੋਈ ਹੋਰ ਇੰਡਸਟਰੀਅਲ ਫੂਡ ਖਾਂਦੇ ਹਾਂ ਉਹਦੇ ਵੀ ਸਾਡੇ ਹੀ ਸੈੱਲ ਬਣਦੇ ਨੇ। ਅਤੇ ਅਸੀਂ ਇਹ ਪਹਿਲਾਂ ਸੋਚ ਸਮਝ ਕੇ ਖਾਣਾ ਕਿ ਅਸੀਂ ਖਾ ਕੀ ਰਹੇ ਹਾਂ। ਇੱਕ ਤਾਂ ਪਹਿਲਾਂ ਇਹ ਧਿਆਨ ਰੱਖੋ। ਦੂਜਾ, ਜਿਹੜਾ ਪੇਟ ਹੈ ਸਾਡਾ ਇੱਕ ਕਿਸਮ ਦੀ ਭੱਠੀ ਹੈ, ਜਿੱਦਾਂ ਇਟਸ ਪਲੇਸ ਆਫ ਸੀਟ ਆਫ ਫਾਇਰ। ਜਿੱਦਾਂ ਅਗਨੀ ਦਾ ਚੁੱਲ੍ਹਾ ਹੁੰਦਾ ਨਾ, ਚੁੱਲ੍ਹੇ 'ਚ ਜਿਹੜੀ ਅਗਨੀ ਹੈ ਉਹਨੂੰ ਕਹਿੰਦੇ ਨੇ ਜਠਰ ਅਗਨੀ। ਜਠਰ ਮਤਲਬ ਸਟਮਕ, ਉਹਦੇ ਜਿਹੜੀ ਅਗਨੀ ਚੱਲ ਰਹੀ ਹੈ, ਕੁਕਿੰਗ ਫਾਇਰ, ਤਾਂ ਦੈਟ ਇਜ਼ ਅਵਰ ਅਗਨੀ, ਡਾਈਜੈਸਟਿਵ ਫਾਇਰ। ਅਤੇ ਅਗਰ ਸਾਡੀ ਡਾਈਜੈਸਟਿਵ ਫਾਇਰ ਉਹਦੀ ਲੋ ਜਿਹੜੀ ਹੈ ਉਹ ਮੱਠੀ ਪੈ ਜਾਏਗੀ ਤਾਂ ਕੁਕਿੰਗ ਹੋਏਗੀ ਨਹੀਂ। ਜੇ ਅਸੀਂ ਖਾਣਾ ਖਾਧਾ ਔਰ ਭੁੱਖ ਸਾਡੀ ਹੈ ਹੀ ਨਹੀਂ, ਔਰ ਫਿਰ ਵੀ ਅਸੀਂ ਖਾਣਾ ਖਾ ਲਿਆ ਬਿਨਾਂ ਟਾਈਮ ਤੋਂ, ਬਿਨਾਂ ਭੁੱਖ ਤੋਂ, ਉਸ ਤੋਂ ਬਾਅਦ ਕੀ ਹੋਏਗਾ? ਉਹ ਖਾਣਾ ਉੱਥੇ ਸੜਦਾ ਰਹੇਗਾ, ਜਾਂ ਡਾਈਜੈਸਟ ਨਹੀਂ ਹੋਏਗਾ। ਉਹ ਡਾਈਜੈਸਟ ਹੋਏਗਾ ਹੀ ਨਹੀਂ, ਅਗਨੀ ਤਾਂ ਹੈ ਨਹੀਂ ਉੱਤੇ। ਤੁਸੀਂ ਭਾਰੀ ਫੂਡ ਪਾ ਦਿੱਤਾ ਅਤੇ ਉਹਦੇ ਨਾਲ ਕੀ ਹੋਇਆ? ਉਹ ਜਿਹੜੀ ਮਾੜੀ ਮੋਟੀ ਲੋ ਜਾਗ ਰਹੀ ਸੀ ਉਹ ਵੀ ਬੁੱਝ ਗਈ। ਅਤੇ ਉਸ ਤੋਂ ਬਾਅਦ ਕੀ ਹੋਏਗਾ ਕਿ ਉਹ ਖਾਣਾ ਸੜਨਾ ਸ਼ੁਰੂ ਹੋ ਜਾਏਗਾ, ਅਨਡਾਈਜੈਸਟਿਡ ਫੂਡ ਬਣ ਜਾਏਗਾ। ਫਿਰ ਉਹ ਕੱਚਾ ਰਸ ਬਣੇਗਾ, ਉਹਦਾ ਆਮ ਰਸ ਜਿਹਨੂੰ ਕਹਿੰਦੇ ਨੇ। ਉਹ ਆਮ ਰਸ ਸਾਰੀ ਬਿਮਾਰੀਆਂ ਦੀ ਜੜ ਹੈ। ਜਿੰਨੀਆਂ ਬਿਮਾਰੀਆਂ ਤੁਸੀਂ ਚਾਹੇ ਰੂਮਟਾਇਡ ਗਠੀਆ ਲੈ ਲਓ, ਚਾਹੇ ਯੂਰਿਕ ਐਸਿਡ ਲੈ ਲਓ, ਚਾਹੇ ਲੀਵਰ ਫੇਲੀਅਰ ਲੈ ਲਓ, ਚਾਹੇ ਕਿਡਨੀ ਦੀਆਂ ਪ੍ਰੋਬਲਮ ਲੈ ਲਓ, ਚਾਹੇ ਹੋਰ ਕੋਈ ਸਕਿਨ ਦੀਆਂ ਪ੍ਰੋਬਲਮ ਲੈ ਲਓ, ਆਟੋ ਇਮਿਊਨ ਡਿਸਆਰਡਰ ਲੈ ਲਓ, ਪੂਰੇ ਸਰੀਰ ਵਿੱਚ ਜਿੰਨੀਆਂ ਵੀ ਬਿਮਾਰੀਆਂ ਹੁੰਦੀਆਂ ਨੇ ਉਹ ਫਿਰ ਪੇਟ ਤੋਂ ਸ਼ੁਰੂਆਤ ਹੁੰਦੀ ਹੈ। ਸਾਰੀਆਂ ਬਿਮਾਰੀਆਂ ਤੁਹਾਨੂੰ ਦੱਸਿਆ। ਔਰ ਜੇ ਕਿਸੇ ਨੂੰ ਕਬਜ਼ ਹੋ ਜਾਏਗੀ ਤਾਂ ਕਬਜ਼ ਤਾਂ ਉੱਦਾਂ ਹੀ ਹੈ ਜਿੱਦਾਂ ਤੁਸੀਂ ਮੰਨ ਲਓ ਕਿ ਸੀਵਰੇਜ ਦਾ ਪਾਈਪ ਹੈ, ਉਹਨੂੰ ਉਹਦਾ ਇੱਕ ਸਿਰਾ ਬੰਦ ਕਰਤਾ ਤੇ ਕੀ ਹੋਏਗਾ? ਮੰਨ ਲਓ ਪੂਰੇ ਸ਼ਹਿਰ ਦਾ ਸੀਵਰੇਜ ਜਾ ਰਿਹਾ ਹੈ ਨਾ, ਇੱਕ ਸਿਰਾ ਜਿੱਥੋਂ ਉਹਨਾਂ ਡਰੇਨ ਹੋਣਾ ਉਹਨੂੰ ਬੰਦ ਕਰਤਾ, ਉਹ ਸਾਰਾ ਜਿਹੜਾ ਮਲਬਾ ਹੈ, ਸੀਵਰੇਜ ਹੈ, ਸੜਾਂਦ ਮਾਰੇਗਾ। ਉਹ ਗੈਸ ਜਿਹੜੀ ਹੈ ਉੱਪਰ ਚੜ੍ਹੇਗੀ। ਉਹ ਗੈਸ ਦੇ ਨਾਲ ਫਿਰ ਤੁਹਾਨੂੰ ਕਿਸੇ ਨੂੰ ਐਸਿਡਿਟੀ, ਕਿਸੇ ਨੂੰ ਕਬਜ਼, ਕਿਸੇ ਨੂੰ ਗੈਸ। ਫਿਰ ਉਸ ਤੋਂ ਬਾਅਦ ਤੁਹਾਡੇ ਉਹ ਬਲੱਡ 'ਚ ਵੀ ਪ੍ਰੈਸ਼ਰ ਮਾਰੇਗਾ ਤਾਂ ਬਲੱਡ ਪ੍ਰੈਸ਼ਰ, ਫਿਰ ਉਹ ਡਾਇਬਟੀਜ਼, ਇਸ ਤਰ੍ਹਾਂ ਇਹ ਅੱਗੇ ਬਿਮਾਰੀਆਂ। ਸੋ ਪੇਟ ਦੀਆਂ ਜਿਹੜੀ ਕੌਂਸਟੀਪੇਸ਼ਨ ਜਾਂ ਐਸਿਡਿਟੀ ਹੈ ਨਾ, ਉਹਦਾ ਮੇਨ ਕਾਰਨ ਹੀ ਤੁਹਾਡਾ ਖਾਣ ਪਾਣ ਦਾ ਜਿਹੜਾ ਇੰਬੈਲੈਂਸ ਹੈ।
ਡਾਕਟਰ ਸਾਹਿਬ ਮੈਂ ਦੇਖ ਰਹੀ ਸੀ ਕਿ ਅਲਸਰੇਟਿਵ ਕੋਲਾਈਟਿਸ ਜਿਹੜਾ ਹੈਗਾ ਉਸ ਦੇ ਵਿੱਚ ਤੁਸੀਂ ਕਾਫੀ ਮਾਹਿਰ ਹੋ। ਬਹੁਤ ਸਾਰੇ ਪੇਸ਼ੈਂਟਸ ਦੀਆਂ ਵੀਡੀਓਜ਼ ਜਿਹੜੀਆਂ ਉਹ ਹੈਗੀਆਂ ਆ, ਉਹਨਾਂ ਨੂੰ ਜਿਨ੍ਹਾਂ ਨੂੰ ਉਮੀਦ ਨਹੀਂ ਸੀ ਉਸ ਦੇ ਇਲਾਜ ਦੀ ਵੀ, ਉਹਨਾਂ ਦਾ ਵੀ ਤੁਸੀਂ ਇਲਾਜ ਕੀਤਾ, ਸੋ ਇਸ ਬਾਰੇ ਜ਼ਰੂਰ ਦੱਸੋ। ਹਾਂਜੀ ਹਾਂਜੀ, ਮੈਂ ਆਪਣੇ ਚੈਨਲ ਤੇ ਵੀ ਕਾਫੀ ਟੈਸਟੀਮੋਨੀਅਲਸ ਪਾਏ ਨੇ, ਪੇਸ਼ੈਂਟਸ ਠੀਕ ਕੀਤੇ ਨੇ ਅਲਸਰੇਟਿਵ ਕੋਲਾਈਟਿਸ ਦੇ। ਅਲਸਰੇਟਿਵ ਕੋਲਾਈਟਿਸ ਕੀ ਹੁੰਦਾ, ਜਿਹੜੀ ਸਾਡੀ ਬੜੀ ਆਂਤ ਹੈ, ਵੱਡੀ ਆਂਤ ਜਿਹਨੂੰ ਕਹਿੰਦੇ ਨੇ, ਵੱਡੀ ਆਂਤ, ਉਹਦੇ ਚ ਅਲਸਰ ਹੋ ਜਾਂਦੇ ਨੇ, ਕੋਲਨ ਜਿਹਨੂੰ ਕਹਿੰਦੇ ਨੇ, ਕੋਲਨ ਦੀ ਇਨਫਲੇਮੇਸ਼ਨ ਇਜ਼ ਕੋਲਾਈਟਿਸ, ਤੇ ਅਲਸਰੇਟਿਵ ਮਤਲਬ ਉਹਦੇ ਚ ਅਲਸਰ ਹੋ ਗਏ। ਜਾਂ ਛੋਟੀ ਆਂਤ ਚ ਵੀ ਉਹਨੂੰ ਕਹਿੰਦੇ ਕ੍ਰੋਨ ਡਿਜ਼ੀਜ਼ ਜਾਂ ਇਨਫਲੇਮੇਟਰੀ ਬਾਊਲ ਡਿਜ਼ੀਜ਼। ਤੇ ਉਹਦੇ ਚ ਕੀ ਹੁੰਦਾ ਹੈ ਕਿ ਬਾਰ-ਬਾਰ ਪੇਸ਼ੈਂਟ ਜਿਹੜਾ 10-10 20 ਵਾਰੀ ਟਾਇਲਟ ਜਾਂਦਾ, ਲੈਟਰਿਨ ਆਉਂਦੀ ਹੈ, ਪਤਲੀ ਲੈਟਰਿਨ ਆਉਂਦੀ ਹੈ, ਬਲੱਡ ਆਉਂਦਾ, ਤੇ ਉਹ ਡਾਕਟਰ ਕਹਿੰਦੇ ਨੇ ਸਾਰੀ ਉਮਰ ਤੁਹਾਡੀਆਂ ਦਵਾਈਆਂ ਚੱਲਣਗੀਆਂ, ਔਰ ਬੜੀ ਕੰਪਲਿਕੇਟਿਡ ਬਿਮਾਰੀ ਹੈ। ਤੇ ਆਯੁਰਵੇਦ ਦੇ ਹਿਸਾਬ ਨਾਲ ਇਹਨੂੰ ਸੰਗ੍ਰਹਿਣੀ ਔਰ ਪਿੱਤਾ ਤਿਸਾਰ ਦਾ ਵਿਗੜਿਆ ਰੂਪ ਮੰਨਿਆ ਗਿਆ ਹੈ। ਤੇ ਉਹ ਆਯੁਰਵੇਦ 'ਚ ਅਸੀਂ ਦਵਾਈਆਂ ਦਿੰਦੇ ਹਾਂ ਠੰਡੀਆਂ, ਜਿਹਦੇ ਨਾਲ ਜਿਹੜੇ ਜ਼ਖਮ ਵੀ ਭਰ ਜਾਣ, ਔਰ ਜਿਹਦੇ ਨਾਲ ਡਾਇਰੀਆ ਵੀ ਠੀਕ ਹੋ ਜਾਏ, ਔਰ ਉਹਦੇ ਨਾਲ ਹੌਲੀ ਹੌਲੀ ਜਿਹੜਾ ਨਾ ਇਹ ਪੇਸ਼ੈਂਟ ਠੀਕ ਹੋ ਜਾਂਦੇ ਨੇ। ਤਾਂ ਅਲਸਰੇਟਿਵ ਕੋਲਾਈਟਿਸ ਇੱਕ ਬੜੀ ਗੰਭੀਰ ਸਮੱਸਿਆ ਹੈ, ਜਿਹੜੀ ਕਿ ਪੇਸ਼ੈਂਟ ਕੀ ਕਾਰਨ ਨੇ ਇਸ ਬਿਮਾਰੀ ਦੇ, ਕਿਉਂ ਹੁੰਦੀ ਹੈ, ਕਿ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਬਿਮਾਰੀ ਹੋਵੇ ਹੀ ਨਾ, ਇਸ ਬਿਮਾਰੀ ਦਾ ਸ਼ਿਕਾਰ ਹੋਣ ਹੀ ਨਾ। ਹਾਂਜੀ, ਅਲਸਰੇਟਿਵ ਕੋਲਾਈਟਿਸ ਜਿਹੜਾ ਮਾਡਰਨ ਮੈਡੀਕਲ ਸਿਸਟਮ ਨਾਲ ਤਾਂ ਕਹਿੰਦੇ ਜੀ ਇਹਦਾ ਕੋਈ ਕਾਰਨ ਨਹੀਂ ਪਤਾ, ਇਹ ਕਿਸੇ ਨੂੰ ਵੀ ਹੋ ਸਕਦੀ ਹੈ, ਇਹ ਜੈਨੇਟਿਕ ਹੈ, ਇੱਕ ਫੈਮਿਲੀ ਪੇਸ਼ੈਂਟ ਕਹਿੰਦੇ ਜੀ ਸਾਡੇ ਤਾਂ ਕਿਸੇ ਖਾਨਦਾਨ 'ਚ ਕਿਸੇ ਨੂੰ ਹੈ ਨਹੀਂ, ਪਰ ਫਿਰ ਵੀ ਬੁੱਕਸ 'ਚ ਹੀ ਲਿਖਿਆ ਮਾਡਰਨ ਦੀਆਂ ਕਿ ਵੀ ਇਹ ਜੈਨੇਟਿਕ ਹੈ ਜਾਂ ਫਿਰ ਇਹ ਇਡੀਓਪੈਥਿਕ ਹੈ, ਜਿਹਦਾ ਕੋਈ ਕਾਰਨ ਨਹੀਂ ਪਤਾ। ਬਟ ਆਯੁਰਵੇਦ ਦੇ ਹਿਸਾਬ ਨਾਲ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੱਚਾ ਰਸ ਬਣਨ ਦੇ ਨਾਲ, ਆਮ ਰਸ ਬਣਨ ਦੇ ਨਾਲ, ਜਦੋਂ ਅਸੀਂ ਐਸਾ ਭਾਰੀ ਸਹੀ ਤਰੀਕੇ ਨਾਲ ਡਾਈਜੈਸਟ ਨਹੀਂ ਹੋਇਆ, ਉਦੋਂ ਕੀ ਹੋਏਗਾ, ਉਹ ਕੱਚਾ ਰਸ ਬਲੱਡ 'ਚ ਜਾਂਦਾ, ਬਲੱਡ 'ਚ ਜਾਏਗਾ, ਉਹਦੇ 'ਚ ਇਹੋ ਜਿਹੇ ਕੋਈ ਤੱਤ ਹੋਣਗੇ ਜਿਹੜਾ ਸਾਡਾ ਇਮਿਊਨ ਸਿਸਟਮ ਜਿਹੜਾ ਨਾ ਉਹਨਾਂ ਨੂੰ ਰਿਐਕਸ਼ਨ ਕਰੇਗਾ, ਉਹਦੇ ਨਾਲ ਸਾਡੀ ਇਮਿਊਨਿਟੀ ਤੋਂ, ਕਿਉਂਕਿ ਆਟੋ ਇਮਿਊਨ ਡਿਸਆਰਡਰ ਹੈ ਜਿਹੜਾ ਅਲਸਰੇਟਿਵ ਕੋਲਾਈਟਿਸ, ਸਾਡਾ ਆਪਣਾ ਇਮਿਊਨ ਸਿਸਟਮ ਜਿਹੜਾ ਨਾ ਉਹ ਉਸ ਬੜੀ ਵੱਡੀ ਆਂਤ ਨੂੰ ਅਟੈਕ ਕਰੇਗਾ, ਤੇ ਉਹ ਉਹਨੂੰ ਕਹਿੰਦੇ ਨੇ ਆਟੋ ਇਮਿਊਨ ਡਿਸਆਰਡਰ। ਇਹਨਾਂ ਦਾ ਪਤਾ ਹੈ ਮਾਡਰਨ ਸਿਸਟਮ 'ਚ ਕਿ ਆਟੋ ਇਮਿਊਨ ਡਿਸਆਰਡਰ ਹੈ ਔਰ ਸਾਡਾ ਇਮਿਊਨ ਸਿਸਟਮ ਅਟੈਕ ਕਰ ਰਿਹਾ, ਪਰ ਇਹ ਕਿਉਂ ਅਟੈਕ ਕੀਤਾ, ਕਿੱਦਾਂ ਹੋਇਆ, ਇਹ ਪ੍ਰੋਸੈਸ ਨਹੀਂ ਐਕਸਪਲੇਨਡ। ਇਹ ਪ੍ਰੋਸੈਸ ਆਯੁਰਵੇਦ 'ਚ ਐਕਸਪਲੇਨਡ ਹੈ ਕਿ ਸਾਡਾ ਡਾਈਜੈਸਟਿਵ ਫਾਇਰ ਅਗਰ ਖਰਾਬ ਹੋ ਗਈ, ਘਟ ਗਈ, ਔਰ ਅਸੀਂ ਇਨਕੰਪੈਟੀਬਲ ਫੂਡ ਖਾਦੇ, ਜਿੱਦਾਂ ਆਪਣੇ ਆਯੁਰਵੇਦ 'ਚ ਲਿਖਿਆ ਨਾ ਵੀ ਦੁੱਧ ਨਾਲ ਮਛਲੀ ਨਹੀਂ ਖਾਣੀ, ਸਕਿਨ ਡਿਜ਼ੀਜ਼ ਹੋ ਜਾਏਗੀ, ਹੈ ਨਾ, ਦੁੱਧ ਨਾਲ ਖੱਟਾ ਨਹੀਂ ਲੈਣਾ, ਤੇ ਆਹ ਹੋ ਜਾਏਗਾ, ਕੁਛ ਰਿਐਕਸ਼ਨ ਹੋ ਜਾਏਗਾ। ਆਪਣੇ ਆਯੁਰਵੇਦ 'ਚ ਅੰਗਰੇਜ਼ ਤਾਂ ਖਾ ਵੀ ਲੈਂਦੇ ਨੇ ਸਾਰੇ, ਅੰਗਰੇਜ਼ ਤਾਂ ਸਭ ਕੁਝ ਹੀ ਮਿਕਸ ਕਰਕੇ ਖਾਂਦੇ ਨੇ, ਇਸ ਲਈ ਉਹ ਆਟੋ ਇਮਿਊਨ ਡਿਸਆਰਡਰ ਬਾਹਰ ਜ਼ਿਆਦਾ ਨੇ, ਇੰਡੀਆ 'ਚ ਘੱਟ ਨੇ। ਅੱਛੇ ਅਸੀਂ ਕਹਿੰਦੇ ਅਚਾਰ ਨਾਲ ਦੁੱਧ ਨਹੀਂ ਲੈਣਾ, ਤੁਸੀਂ ਸੁਣਿਆ ਹੋਏਗਾ, ਹੈ ਨਾ। ਤੇ ਇਸ ਤਰੀਕੇ ਨਾਲ ਜਦੋਂ ਅਸੀਂ ਇਨਕੰਪੈਟੀਬਲ ਗਰਮ ਤਸੀਰ ਦਾ ਠੰਡੀ ਤਸੀਰ ਨਾਲ ਖਾ ਲੈਂਦੇ ਹਾਂ, ਰੋਟੀ ਖਾਣ ਤੋਂ ਬਾਅਦ ਆਈਸਕ੍ਰੀਮਾਂ ਖਾ ਲੈਂਦੇ ਹਾਂ, ਹੈ ਨਾ, ਵਿਆਹ 'ਚ ਜਾਂਦੇ ਤਾਂ ਪਹਿਲਾਂ ਰੋਟੀ ਖਾਂਦੇ ਹਾਂ, ਫਿਰ ਠੰਡੀ ਆਈਸਕ੍ਰੀਮ ਖਾ ਲੈਂਦੇ ਹਾਂ, ਸਾਰੀ ਜਿਹੜੀ ਵੀ ਅਗਨੀ ਦੀ ਭੱਠੀ ਜਿਹੜੀ ਹੁੰਦੀ ਹੈ ਉਹਨੂੰ ਬੁਝਾ ਦਿੰਦੇ ਹਾਂ, ਹੈ ਨਾ। ਤੇ ਇਸ ਚੀਜ਼ 'ਚ ਇਹਨਾਂ ਦੇ ਨਾਲ ਨਾ ਇਨਕੰਪੈਟੀਬਲ ਫੂਡ ਜਾਂ ਵਿਰੁੱਧ ਆਹਾਰ, ਇਹਦਾ ਕੰਸੈਪਟ ਹੈ ਆਯੁਰਵੇਦ ਦਾ, ਤੇ ਇਹਨੂੰ ਕਹਿੰਦੇ ਨੇ ਵਿਰੁੱਧ ਆਹਾਰ ਜੀ। ਇੱਕ ਗਰਮ ਤਸੀਰ, ਇੱਕ ਠੰਡੀ ਤਸੀਰ, ਤੇ ਭੱਠੀ ਜਿਹੜੀ ਹੈ ਉਹਦੇ 'ਚ ਜਦੋਂ ਗਰਮੀ ਹੈ, ਪੱਖ ਰਹੀ ਹੈ, ਤੁਸੀਂ ਖਾਣਾ ਖਾ ਲਿਆ ਤਾਂ ਉਹਨੂੰ ਥੋੜ੍ਹੀ ਦੇਰ ਲਈ, ਘੰਟੇ 2 ਘੰਟੇ ਲਈ ਉਹਨੂੰ ਉਹਦੇ 'ਚ ਹੋਰ ਕੁਛ ਨਾ ਪਾਓ, ਕੋਈ ਠੰਡੀਆਂ ਚੀਜ਼ਾਂ ਨਾ ਪਾਓ, ਤੇ ਵਿਰੁੱਧ ਆਹਾਰ ਨਾ ਕਰੋ, ਇਨਕੰਪੈਟੀਬਲ ਫੂਡ ਨਾ ਖਾਓ। ਉਹਦੇ ਕਰਕੇ ਆਮਰਸ ਬਣਦਾ, ਉਹਦੇ ਨਾਲ ਬਿਮਾਰੀਆਂ ਆਉਂਦੀਆਂ, ਉਹਦੇ ਨਾਲ ਪੇਟ 'ਚ ਸੜਨ ਹੁੰਦੀ ਹੈ, ਜਲਨ ਹੁੰਦੀ ਹੈ, ਐਸਿਡਿਟੀ ਬਣਦੀ ਹੈ, ਗੈਸ ਬਣਦੀ ਹੈ, ਔਰ ਕਬਜ਼ ਹੁੰਦੀ ਹੈ, ਫਿਰ ਆਟੋਇਮਿਊਨ ਡਿਸਆਰਡਰ ਵੀ ਉਸੇ ਨਾਲ ਪੈਦਾ ਹੁੰਦੇ ਨੇ। ਬਿਲਕੁਲ ਡਾਕਟਰ ਸਾਹਿਬ, ਇਹ ਜ਼ਰੂਰ ਦੱਸੋ ਕੋਲਾਈਟਿਸ ਦੇ ਕਿਸ ਤਰੀਕੇ ਦੇ ਪੇਸ਼ੈਂਟਸ ਜਿਹੜੇ ਤੁਸੀਂ ਟਰੀਟ ਕੀਤੇ ਆ, ਤੇ ਇਹ ਕਿਹੜੇ ਫੇਜ਼ ਵਿੱਚ ਜਾ ਕੇ ਜ਼ਿਆਦਾ ਜਿਹੜਾ ਹਾਨੀਕਾਰਕ ਹੋ ਜਾਂਦਾ, ਜੇ ਕਹਿ ਲਈਏ ਕਿ ਪੇਸ਼ੈਂਟ ਲਈ ਜਿਹੜਾ ਜਾਨ ਦਾ ਖਤਰਾ ਹੋ ਜਾਂਦਾ, ਜਾਂ ਕਿਸ ਤਰੀਕੇ ਦੇ ਜਿਹੜੇ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆਉਂਦੇ ਨੇ? ਦੇਖੋ ਜੀ, ਅਲਸਰੇਟਿਵ ਕੋਲਾਈਟਿਸ ਤੇ ਮੇਰੇ ਕੋਲ ਬਹੁਤ ਕੰਪਲਿਕੇਟਿਡ ਪੇਸ਼ੈਂਟ ਆਉਂਦੇ ਨੇ, ਜਿਸ ਨੂੰ ਕਿਸੇ ਨੂੰ 20 ਵਾਰੀ ਟਾਇਲਟ ਜਾਣਾ ਪਏ, ਕਿਸੇ ਨੂੰ ਨਾਰਮਲੀ ਨੂੰ, ਤੇ ਉਹ ਵਿਚਾਰਾ ਬਹੁਤ ਥੱਕ ਜਾਂਦਾ ਹੈ, ਬਲੱਡ ਦਾ ਲਾਸ ਹੋ ਰਿਹਾ ਹੁੰਦਾ, ਬਲੱਡ ਦੀ ਕਮੀ ਹੋ ਜਾਂਦੀ ਹੈ, ਕਿਸੇ ਦਾ 5 ਗ੍ਰਾਮ ਰਹਿ ਜਾਂਦਾ ਖੂਨ, 4 ਗ੍ਰਾਮ ਰਹਿ ਜਾਂਦਾ, ਉਹਨਾਂ ਨੂੰ ਅਲਸਰ ਹੋ ਜਾਂਦੇ, ਉਹਨਾਂ ਨੂੰ ਹਸਪੀਟਲਾਈਜ਼ ਕਰਨਾ ਪੈਂਦਾ, ਸਟੀਰੋਇਡ ਦੇ ਟੀਕੇ ਲਾਉਂਦੇ ਨੇ, ਉਹਦੇ ਨਾਲ ਵੀ ਕਾਬੂ ਨਹੀਂ ਆਉਂਦਾ, ਫਿਰ ਹੋਰ ਅੱਗੇ ਬਾਇਓਲੋਜੀਕਲ ਇੰਜੈਕਸ਼ਨ ਲਾਉਂਦੇ ਨੇ, ਫਿਰ ਨਹੀਂ ਕਾਬੂ ਆਉਂਦਾ, ਫਿਰ ਅਲਟੀਮੇਟਲੀ ਕਈ ਵਾਰ ਉਹਨਾਂ ਨੂੰ ਕ੍ਰੋਨਿਕ ਜੇ ਹੋ ਜਾਏ, ਫਿਰ ਸਰਜਰੀ ਵੀ ਕਰ ਦਿੰਦੇ ਨੇ। ਜਿੱਦਾਂ ਜਾਪਾਨ ਦੇ ਪ੍ਰਾਈਮ ਮਿਨਿਸਟਰ ਨੇ ਰਿਜ਼ਾਈਨ ਕਰਤਾ ਪਿੱਛੇ, ਜੀ ਤੁਸੀਂ ਸੁਣਿਆ ਹੋਣਾ, ਸ਼ਿੰਜੋ ਐਬੇ ਨੇ ਰਿਜ਼ਾਈਨ ਕਰਤਾ ਬਿਕੋਜ਼ ਆਫ ਹਿਸ ਹੈਲਥ ਕੰਡੀਸ਼ਨ। ਉਹਨੂੰ ਅਲਸਰੇਟਿਵ ਕੋਲਾਈਟਿਸ ਸੀ, ਉਹਦਾ ਫਲੇਅਰ ਕੰਟਰੋਲ ਹੀ ਨਹੀਂ ਸੀ ਹੋ ਰਿਹਾ, ਤੇ ਉਹਨੇ ਆਪਣੇ ਉਹ ਕੰਮ ਹੀ ਨਹੀਂ ਕਰ ਪਾ ਰਿਹਾ ਸੀ, ਉਹਨੇ ਰਿਜ਼ਾਈਨ ਕਰਤਾ। ਤੇ ਇਦਾਂ ਲੋਕਾਂ ਨੂੰ ਆਯੁਰਵੇਦ ਦਾ ਪਤਾ ਹੀ ਨਹੀਂ ਪੂਰੇ ਵਰਲਡ 'ਚ, ਆਪਣੇ ਇੰਡੀਆ ਦੇ ਲੋਕਾਂ ਨੂੰ ਨਹੀਂ ਪਤਾ, ਤੇ ਬਾਹਰ ਦੇ ਤੇ ਚਲੋ, ਤੇ ਹੁਣ ਥੋੜਾ ਜਾਗਰੂਕ ਹੋ ਰਹੇ ਨੇ ਲੋਕੀ। ਤੇ ਅਲਸਰੇਟਿਵ ਕੋਲਾਈਟਿਸ ਦੇ ਆਪਣੇ ਆਯੁਰਵੇਦ 'ਚ ਬਹੁਤ ਵਧੀਆ ਜੜੀਆਂ ਬੂਟੀਆਂ ਹੈਗੀਆਂ ਨੇ ਠੰਡੀਆਂ, ਜਿਹੜੀਆਂ ਕਿ ਅਸੀਂ ਇਹੋ ਜਿਹੇ ਕੰਪਲਿਕੇਟਿਡ ਪੇਸ਼ੈਂਟ ਨੂੰ ਵੀ ਕੰਟਰੋਲ 'ਚ ਲਿਆਂਦਾ,
ਔਰ ਉਹ ਉਹਨਾਂ ਦੇ ਟੈਸਟੀਮੋਨੀਅਲ ਵੀ ਬਣਾਏ ਨੇ, ਵੀਡੀਓ ਟੈਸਟੀਮੋਨੀਅਲ, ਔਰ ਆਪਣੇ ਚੈਨਲ ਤੇ ਪਾਏ ਨੇ ਤਾਂ ਕਿ ਜਾਗਰੂਕਤਾ ਵਧੇ ਜੀ। ਤੇ ਇੰਟਰਵਿਊ ਮੈਂ ਇਸ ਲਈ ਦੇ ਰਿਹਾ ਨਾ ਤਾਂ ਕਿ ਕੋਲਾਈਟਸ ਹਾਂ ਪੇਸ਼ੈਂਟ ਬਿਲਕੁਲ, ਬਹੁਤ ਸਾਰੇ ਅਜਿਹੇ ਪੇਸ਼ੈਂਟ ਜਿਨ੍ਹਾਂ ਨੂੰ ਲੱਗਦਾ ਹੈ ਕਿ ਕਈ ਵਾਰ ਅਜਿਹੇ ਡਾਕਟਰਸ ਕੋਲ ਚਲੇ ਜਾਂਦੇ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ ਇਸ ਚੀਜ਼ ਦਾ ਇਲਾਜ ਨਹੀਂ ਹੈ, ਤੁਹਾਨੂੰ ਦਵਾਈਆਂ ਖਾਣੀਆਂ ਪੈਣਗੀਆਂ ਸਾਰੀ ਉਮਰ, ਤੇ ਦਵਾਈਆਂ ਖਾਣ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਅਜਿਹੀਆਂ ਪ੍ਰੋਬਲਮਸ ਜਿਹੜੀਆਂ ਰਹਿੰਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਵੀਡੀਓ ਦੇਖਣ ਤੋਂ ਬਾਅਦ ਜੇ ਕੋਈ ਅਜਿਹੀ ਬਿਮਾਰੀ ਨਾਲ ਪੀੜਤ ਹੈ ਤਾਂ ਉਹਨੂੰ ਪਤਾ ਹੋਏਗਾ ਕਿ ਇਸ ਦਾ ਇਲਾਜ ਸੰਭਵ ਹੈ। ਸੋ ਤੁਸੀਂ ਡਾਕਟਰ ਸਾਹਿਬ ਨੂੰ ਸੰਪਰਕ ਕਰ ਸਕਦੇ ਹੋ, ਟੀਵੀ ਸਕਰੀਨ ਦੇ ਨੀਚੇ ਉਹਨਾਂ ਦਾ ਨੰਬਰ ਫਲੈਸ਼ ਹੋ ਰਿਹਾ, ਤੁਸੀਂ ਨੰਬਰ ਦੇ ਕੇ ਉਹਨਾਂ ਨੂੰ ਕਾਲ ਕਰ ਸਕਦੇ ਹੋ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਡਾਕਟਰ ਸਾਹਿਬ, ਟ੍ਰੀਟਮੈਂਟ ਕੀ ਹੈਗਾ, ਕਿੰਨੇ ਕੁ ਟਾਈਮ ਵਿੱਚ ਜਿਹੜਾ ਪੋਸੀਬਲ ਹੈਗਾ ਆ, ਤੇ ਕਿਸ ਤਰੀਕੇ ਦਾ ਟ੍ਰੀਟਮੈਂਟ ਹੈਗਾ ਉਹ ਵੀ ਜ਼ਰੂਰ ਦੱਸੋ। ਦੇਖੋ ਜੀ, ਅਲਸਰੇਟਿਵ ਕੋਲਾਈਟਿਸ ਮੈਂ ਇੱਕ ਜੜੀ ਬੂਟੀ ਉਹਦਾ ਨਾਮ ਕੁਟਜ ਜੀ। ਕੁਟਜ ਦਾ ਜਿਹੜਾ ਵ੍ਰਿਕਸ਼ ਹੈ, ਸੰਸਕ੍ਰਿਤ ਚ ਆਯੁਰਵੇਦ ਚ ਅਸੀਂ ਉਹਨੂੰ ਵਤਸਕ ਕਹਿੰਦੇ ਆ। ਵਤਸਕ ਦਾ ਵ੍ਰਿਕਸ਼ ਜਿਹੜਾ ਹੈਗਾ ਆਪਣੇ ਇੰਡੀਆ ਚ, ਮੱਧ ਪ੍ਰਦੇਸ਼ ਚ, ਗੁਜਰਾਤ ਔਰ ਪਲੇਨਸ ਦੇ ਵਿੱਚ ਵੱਡਾ ਵ੍ਰਿਕਸ਼ ਹੁੰਦਾ। ਉਹਦੀ ਜਿਹੜੀ ਬਾਰਕ ਹੈ ਉਹ ਆਮ ਪਾਚਕ ਵੀ ਕਹੀ ਗਈ ਹੈ, ਗ੍ਰਾਹੀ ਵੀ ਕਹੀ ਗਈ ਹੈ। ਗ੍ਰਾਹੀ ਮਤਲਬ ਜਿਹੜੀ ਮਲ ਨੂੰ ਬੰਨਣ ਵਾਲੀ, ਔਰ ਸਟੂਲ ਨੂੰ ਰੋਕਦੀ ਹੈ। ਕਿਸੇ ਨੂੰ ਬਹੁਤ ਜ਼ਿਆਦਾ ਲੂਜ਼ ਮੋਸ਼ਨ ਲੱਗੇ ਹੋਣ, ਬਲੱਡ ਆਉਂਦਾ ਹੈ ਤੇ ਉਹਨੂੰ ਵੀ ਠੰਡੀ ਹੈ, ਸ਼ੀਤ ਵੀ ਰਿਹਾ, ਕਿਉਂਕਿ ਗਰਮ ਖੂਨ ਆ ਰਿਹਾ, ਗਰਮੀ ਪਈ ਹੈ ਇਹਦਾ ਮਤਲਬ ਹੈ ਨਾ, ਉਹ ਠੰਡੀ ਹੈਗੀ ਹੈ ਔਰ ਉਹ ਰੁਕ ਦਿੰਦੀ ਹੈ। ਤੇ ਮੈਂ ਕੁਟਜ ਦਾ ਯੂਜ਼ ਕਰਦਾ। ਕੁਟਜ ਘਨਵੱਟੀ ਹੈ, ਬੰਧਨ ਘਨਵੱਟੀ ਹੈ, ਮੈਂ ਉਹਦੀ ਕੁਟਜ ਦੀ ਹੀ ਮੈਡੀਸਿਨ ਪ੍ਰਿਪੇਅਰ ਕੀਤੀ ਹੈ। ਬਾਹਰਲੇ ਕੰਟਰੀ 'ਚ, ਯੂਰਪ ਦੇ ਵਿੱਚ ਹੈਲੋਰੀਨਾ ਕਰਕੇ, ਇਹਦਾ ਨਾਂ ਹੀ ਹੈਲੋਰੀਨਾ, ਹੈਲੋਰੀਨਾ ਐਂਟੀ ਡਿਸੈਂਟਰਿਕਾ। ਹੁਣ ਤੁਸੀਂ ਆਪੇ ਸੋਚੋ ਕਿ ਰਿਸ਼ੀ ਮੁਨੀਆਂ ਨੇ ਇਹਨੂੰ ਕੁਟਜ ਨੂੰ ਲੂਜ਼ ਮੋਸ਼ਨ 'ਚ ਯੂਜ਼ ਕੀਤਾ। ਅੱਜ ਤੋਂ 100-150 ਸਾਲ ਪਹਿਲੇ ਜਦੋਂ ਆ ਲੈਟਿਨ ਨੇਮ ਰੱਖਣ ਲੱਗੇ ਸੀ ਅੰਗਰੇਜ਼, ਉਹਨਾਂ ਨੇ ਇਹਦਾ ਨਾਂ ਰੱਖਤਾ ਹੈਲੋਰੀਨਾ ਐਂਟੀ ਡਿਸੈਂਟਰਿਕਾ। ਉਹਨਾਂ ਨੂੰ ਕਿੱਥੋਂ ਸੁਪਨਾ ਆਇਆ ਕਿ ਵੀ ਇਹਦਾ ਨਾਂ ਐਂਟੀ ਡਿਸੈਂਟਰਿਕਾ ਹੋਣਾ ਚਾਹੀਦਾ ਜੀ? ਇਹਦਾ ਮਤਲਬ ਉਹਨਾਂ ਨੇ ਦੇਖਿਆ ਕਿ ਇਹਦਾ ਡਿਸੈਂਟਰੀ ਨੂੰ ਰੋਕਦਾ, ਉਹਨਾਂ ਦਾ ਨਾਂ ਹੀ ਐਂਟੀ ਡਿਸੈਂਟਰਿਕਾ ਰੱਖਤਾ, ਹੈਲੋਰੀਨਾ ਐਂਟੀ ਡਿਸੈਂਟਰੀ। ਤੋ ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਸਾਡੀ ਪੁਰਾਣੀ ਸਾਇੰਸ ਹੈ ਉਹ ਪਹਿਲਾਂ ਰਿਸਰਚ ਹੋਈ ਉਹਦੇ ਤੇ, ਰਿਸ਼ੀ ਮੁਨੀਆਂ ਨੇ ਬਹੁਤ ਦਿਮਾਗ ਲਾਇਆ, ਔਰ ਦਿਮਾਗ ਲਾ ਕੇ ਉਹਨਾਂ ਨੇ ਲਿਖੀਆਂ ਨੇ ਜੜੀਆਂ ਬੂਟੀਆਂ ਕਿ ਇਸ ਬਿਮਾਰੀ 'ਚ ਆਹ ਜੜੀ ਬੂਟੀ ਕੰਮ ਕਰੇਗੀ। ਤੇ ਉਸੇ ਦਿਮਾਗ ਨੂੰ ਅਸੀਂ ਸਟੱਡੀ ਕੀਤਾ। ਮੈਂ MD ਕੀਤੀ ਆਯੁਰਵੇਦ 'ਚ, ਹਰਬਲ ਫਾਰਮਾਕੋਲੋਜੀ, ਤੇ ਇਹੀ ਸਟੱਡੀ ਕੀਤਾ ਕਿਹੜੀ ਜੜੀ ਬੂਟੀ ਕਿਸ ਬਿਮਾਰੀ 'ਚ ਕੰਮ ਆਉਂਦੀ ਹੈ, ਤੇ ਉਹ ਹੈਲੋਰੀਨਾ ਐਂਟੀ ਡਿਸੈਂਟਰਿਕਾ ਮੈਂ ਯੂਜ਼ ਕਰਦਾ। ਇਸ ਤੋਂ ਇਲਾਵਾ ਕਾਫੀ ਜੜੀਆਂ ਬੂਟੀਆਂ ਨੇ ਜਿਹੜੀਆਂ ਕਿ ਇੱਕ ਜੜੀ ਬੂਟੀ ਖੂਨ ਖਰਾਬਾ ਹੁੰਦੀ ਹੈ, ਜਿਹੜੀ ਖੂਨ ਨੂੰ ਰੋਕਦੀ ਹੈ। ਅਰਜੁਨ ਹੈ ਜਿਹੜਾ ਜ਼ਖਮ ਨੂੰ ਟ੍ਰੀਟ ਕਰਦਾ, ਹੀਲ ਕਰਦਾ। ਇੱਕ ਟੱਚ ਮੀ ਨੋਟ ਪਲਾਂਟ ਹੁੰਦਾ ਜਿਹਨੂੰ ਕਹਿੰਦੇ ਛੂਈ ਮੁਈ, ਹੱਥ ਲਾਓ ਇਦਾਂ ਸਿੰਗੜ ਜਾਂਦਾ ਹੈ ਨਾ, ਉਹ ਛੂਈ ਮੁਈ ਜਿਹੜਾ ਉਹ ਵੀ ਜ਼ਖਮਾਂ ਨੂੰ ਹੀਲ ਕਰਦਾ ਹੈਗਾ। ਉਹਦਾ ਨਾਮ ਮਿਮੋਸਾ ਪਿਊਡਿਕਾ, ਤੇ ਮਿਮੋਸਾ ਦੇ ਨਾਮ ਤੋਂ ਮੇਰੇ ਕੈਪਸੂਲਸ ਮੈਂ ਡਿਵੈਲਪ ਕੀਤੇ ਹੋਏ ਨੇ। ਤਾਂ ਇੱਦਾਂ ਟੈਬਲੇਟ ਕੈਪਸੂਲਸ ਜਾਂ ਪਾਊਡਰ ਜਿਹੜੇ ਨੇ, ਇੱਕ ਬੇਲ ਦਾ ਫਰੂਟ ਹੁੰਦਾ, ਬਿੱਲ ਜਿਹਨੂੰ ਕਹਿੰਦੇ ਨੇ ਜੀ, ਬਿਲਕੁਲ ਬਿੱਲ ਜਿਹੜਾ ਅਸੀਂ ਉਹਦਾ ਕੱਚਾ ਫਲ ਦਾ ਜਿਹੜੀ ਗਿਰੀ ਅੰਦਰੋਂ ਦੀ ਉਹ ਯੂਜ਼ ਕਰਨੀ ਹੈ। ਪੱਕੇ ਫਲ ਜਿਹੜਾ ਉਹ ਪੇਟ ਸਾਫ਼ ਕਰਦਾ, ਕੱਚਾ ਫਲ ਕਬਜ਼ ਕਰਦਾ, ਤੇ ਅਸੀਂ ਕਬਜ਼ ਕਰਨੀ ਹੈ ਇਸ ਪੇਸ਼ੈਂਟ ਦੇ ਵਿੱਚ, ਕੋਲਾਈਟਸ ਵਾਲੇ 'ਚ ਜੀ। ਤੇ ਉਹ ਬੇਲ ਗਿਰੀ ਦਾ ਅਸੀਂ ਪਾਊਡਰ ਯੂਜ਼ ਕਰਦੇ ਹਾਂ। ਤੇ ਇੱਦਾਂ ਕਾਫੀ ਨੇ ਪਿੱਤ ਨੂੰ ਬੈਲੈਂਸ ਕਰਨ ਵਾਸਤੇ। ਬਿਲਕੁਲ, ਤੁਸੀਂ ਦੱਸਿਆ ਕਿਸ ਤਰੀਕੇ ਨਾਲ ਤੁਸੀਂ ਟ੍ਰੀਟ ਕਰਦੇ ਹੋ ਜਿਹੜੇ ਬਹੁਤ ਜ਼ਿਆਦਾ ਪੀੜਿਤ ਪੇਸ਼ੈਂਟ ਹੁੰਦੇ ਇਸ ਬਿਮਾਰੀ ਨਾਲ, ਜਿਨ੍ਹਾਂ ਨੂੰ ਲੱਗਦਾ ਹੈ ਕਿ ਹੁਣ ਸਾਡਾ ਟ੍ਰੀਟਮੈਂਟ ਨਹੀਂ ਹੋਣਾ, ਦਵਾਈਆਂ ਖਾ ਕੇ ਥੱਕ ਚੁੱਕੇ ਨੇ। ਕਿੰਨੇ ਕੁ ਸਮੇਂ ਵਿੱਚ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਆ, ਕਿ ਉਸ ਤੋਂ ਬਾਅਦ ਵਿੱਚ ਵੀ ਉਹਨਾਂ ਨੂੰ ਲਗਾਤਾਰ ਜਿਹੜੀ ਆ ਕੋਈ ਗੋਲੀ ਜਾਂ ਕੋਈ ਦਵਾਈ ਜਿਹੜੀ ਆ ਖਾਂਦੇ ਰਹਿਣਾ ਪੈਂਦਾ ਆ ਸਾਰੀ ਉਮਰ ਲਈ, ਜਾਂ ਕੁਝ ਸਮੇਂ ਲਈ ਜਿਹੜਾ ਉਹ ਖਾ ਕੇ ਆਪਣੇ ਆਪ ਨੂੰ ਠੀਕ ਕਰ ਸਕਦੇ ਨੇ, ਇਹ ਬਿਮਾਰੀ ਨੂੰ ਹੀਲ ਕਰ ਸਕਦੇ ਨੇ? ਦੇਖੋ ਜੀ, ਮੈਨੂੰ ਮੇਰੀ ਰੀਸੈਂਟਲੀ ਆਨਲਾਈਨ ਕੰਸਲਟੇਸ਼ਨ ਚੱਲ ਰਹੀ ਸੀ ਪਿਛਲੇ 10-12 ਦਿਨ ਪਹਿਲਾਂ ਕਿਸੇ ਪੇਸ਼ੈਂਟ ਨਾਲ। ਉਹਨੇ ਫਸਟ ਟਾਈਮ ਮੇਰੇ ਨਾਲ ਗੱਲ ਕੀਤੀ, ਉਹ ਲੇਡੀ ਨਾਲ। ਉਹ ਕਹਿੰਦੀ, ਡਾਕਟਰ ਸਾਹਿਬ ਮੈਂ ਤੁਹਾਨੂੰ ਸਿਰਫ ਥੈਂਕ ਯੂ ਕਰਨ ਲਈ ਤੁਹਾਡੀ ਅਪਾਇੰਟਮੈਂਟ ਬੁੱਕ ਕਰਾਈ ਸੀਗੀ ਜੀ। ਤੇ ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਜੀ ਮੈਂ 10 ਸਾਲ ਇੱਥੇ ਫੋਰਟਿਸ 'ਚ ਕੰਮ ਕੀਤਾ ਐਜ਼ ਏ ਨਰਸ ਜੀ, ਔਰ ਆਈ ਵਾਜ਼ ਇਨ ਮੋਹਾਲੀ, ਪਰ ਮੈਨੂੰ ਉਸ ਟਾਈਮ ਤੁਹਾਡਾ ਪਤਾ ਨਹੀਂ ਲੱਗਾ। ਮੈਂ ਕੈਲੀਫੋਰਨੀਆ ਆ ਗਈ ਹਾਂ, ਤੇ ਕੈਲੀਫੋਰਨੀਆ ਤੋਂ ਮੈਨੂੰ ਪਤਾ ਲੱਗਾ, ਤੇ ਮੈਂ ਤੁਹਾਡੀ ਅਪਾਇੰਟਮੈਂਟ ਬੁੱਕ, ਮੈਂ ਤੁਹਾਡੀਆਂ ਦਵਾਈਆਂ ਲਈਆਂ ਨੇ, ਲੈ ਕੇ 10 ਸਾਲਾਂ ਤੋਂ ਮੈਨੂੰ ਕੋਈ ਰਿਲੀਫ ਨਹੀਂ ਮਿਲਿਆ। ਮੈਂ ਸਾਰੀਆਂ ਐਲੋਪੈਥੀ ਦਵਾਈਆਂ ਖਾ ਰਹੀ ਸੀ, ਤੇ ਤੁਹਾਡੀ ਦਵਾਈ ਖਾ ਕੇ 2 ਦਿਨਾਂ 'ਚ ਮੈਂ ਠੀਕ ਹੋ ਗਿਆ, ਔਰ ਮੈਨੂੰ ਇੱਦਾਂ ਲੱਗ ਨਹੀਂ ਰਿਹਾ ਵੀ ਮੈਂ ਬਿਮਾਰ ਹਾਂ। ਤੇ ਦਿਸ ਵਾਜ਼ ਦਾ ਬੈਸਟ ਕੰਪਲੀਮੈਂਟ ਜਿਹੜਾ ਮੈਨੂੰ ਅਜੇ 10 ਦਿਨ ਪਹਿਲਾਂ ਮਿਲਿਆ, ਔਰ ਮੈਂ 20 ਸਾਲਾਂ ਦਾ ਇਹ ਕੋਲਾਈਟਸ ਪੇਸ਼ੈਂਟ ਠੀਕ ਕਰ ਰਿਹਾ ਜੀ। ਅਸੀਂ ਐਸਿਡਿਟੀ ਦੀ ਲੈ ਲਈਏ, ਚਾਹੇ ਫਿਰ ਅਸੀਂ ਗੈਸਟ੍ਰਿਕ ਪ੍ਰੋਬਲਮ ਲੈ ਲਈਏ, ਸੋ ਇਹਨਾਂ ਬਾਰੇ ਵੀ ਗੱਲਬਾਤ ਕਰਾਂਗੇ, ਕਿਉਂਕਿ ਆਮ ਹੀ ਇਹ ਲੋਕਾਂ ਦੇ ਵਿੱਚ ਹੈਗੀ ਹੈ। ਪਰ ਇੱਥੇ ਰੁਕ ਰਹੇ ਹਾਂ ਕਿ ਛੋਟੇ ਜਿਹੇ ਬ੍ਰੇਕ ਦੇ ਲਈ। ਤੁਸੀਂ ਦੇਖਦੇ ਰਹੋ ਵਿਜ਼ਨ ਪੰਜਾਬ ਟੀਵੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਹੈਲਥਲਾਈਨ। ਸਾਡੇ ਨਾਲ ਨੇ ਡਾਕਟਰ ਵਿਕਰਮ ਚੌਹਾਨ, MD ਇਨ ਆਯੁਰਵੇਦਾ, ਤੇ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਕੋਲਾਈਟਿਸ ਦਾ ਦੱਸਿਆ। ਡਾਕਟਰ ਸਾਹਿਬ, ਕੋਲਾਈਟਿਸ ਬਾਰੇ ਅਸੀਂ ਬ੍ਰੇਕ ਤੋਂ ਪਹਿਲਾਂ ਬਹੁਤ ਕੁਝ ਤੁਸੀਂ ਜਾਣਕਾਰੀ ਦਿੱਤੀ ਹੈ। ਸੋ ਕੋਲਾਈਟਿਸ ਦੀ ਜਦੋਂ ਪ੍ਰੋਬਲਮ ਹੋ ਜਾਂਦੀ ਹੈ, ਉਸ ਤੋਂ ਬਾਅਦ ਡਾਈਟ ਕਿਹੋ ਜਿਹੀ ਰੱਖਣੀ ਚਾਹੀਦੀ ਹੈ, ਇਹ ਵੀ ਜ਼ਰੂਰ ਦੱਸੋ।
ਹਾਂਜੀ, ਕੋਲਾਈਟਸ ਦੀ ਜਿਹੜੀ ਡਾਈਟ ਹੈ ਬਹੁਤ ਇੰਪੋਰਟੈਂਟ ਹੈ। ਮੈਂ ਪਾਰਟਿਕੂਲਰਲੀ ਇੱਕ ਡਾਈਟ ਪਲਾਨ ਡਿਵੈਲਪ ਕੀਤਾ ਹੈ। ਇਹਦੇ 'ਚ ਕੋਲਾਈਟਸ ਮੈਂ ਕੀ ਕਹਿੰਦਾ ਕਿ ਤੁਸੀਂ ਦਹੀਂ ਖਾ ਸਕਦੇ ਹੋ ਔਰ ਖਿਚੜੀ ਖਾਓ, ਦਹੀਂ ਖਾਓ, ਕੇਲੇ ਖਾਓ। ਕੇਲੇ ਨਾਲ ਵੀ ਥੋੜਾ ਮਲ ਜਿਹੜਾ ਬਨ ਕੇ ਆਉਂਦਾ, ਤੇ ਦੁੱਧ, ਪਨੀਰ ਤੇ ਲੱਸੀ, ਇਹ ਚੀਜ਼ਾਂ ਟੋਟਲੀ ਅਵੋਇਡ ਕਰਦਾ। ਹਰੀਆਂ ਮਿਰਚਾਂ, ਲਾਲ ਮਿਰਚਾਂ, ਇਹ ਵੀ ਟੋਟਲੀ ਬੰਦ ਹੈ। ਸਪਾਈਸੀ ਫੂਡ ਟੋਟਲੀ ਬੰਦ ਹੈ। ਔਰ ਬਾਜ਼ਾਰ ਦਾ ਖਾਣਾ ਟੋਟਲੀ ਬੰਦ ਹੈ, ਕਿਉਂਕਿ ਬਾਜ਼ਾਰ ਦਾ ਖਾਣਾ ਖਾ ਕਈ ਸਪਾਈਸੀ ਹੁੰਦਾ, ਕਿ ਆਇਲੀ ਹੁੰਦਾ, ਕੋਈ ਅਨਹਾਈਜੀਨਿਕ ਹੁੰਦਾ। ਘਰ ਦਾ ਔਰ ਹਲਕਾ ਖਾਣਾ, ਘਰ ਦਾ ਖਾਣਾ ਖਾਓ, ਖਿਚੜੀ ਖਾਓ, ਰੋਟੀ ਖਾ ਸਕਦੇ ਹੋ, ਸਬਜ਼ੀ ਖਾ ਸਕਦੇ ਹੋ। ਸ਼ਿਮਲਾ ਮਿਰਚ ਵੀ ਨਹੀਂ ਖਾਣੀ, ਕਿਉਂਕਿ ਉਹ ਵੀ ਇਰੀਟੇਟ ਕਰਦੀ ਹੈ। ਗੱਟ ਜਿਹੜੀ ਹੈ ਨਾ ਸਾਡੀ ਬਹੁਤ ਉਸ ਟਾਈਮ ਫਰੇਜਾਈਲ ਹੁੰਦੀ ਹੈ, ਵੀਕ ਹੁੰਦੀ ਹੈ ਕੋਲਾਈਟਸ 'ਚ। ਤੇ ਕੁਛ ਵੀ ਅਸੀਂ ਤਿੱਖਾ ਖਾਂਦੇ ਹਾਂ ਉਹ ਇੱਕਦਮ ਡਾਇਰੀਆ ਲੱਗ ਜਾਂਦਾ, ਤੇ ਉਸ ਟਾਈਮ ਉਹਨੂੰ ਰੋਕਣਾ ਜ਼ਰੂਰੀ ਹੈ। ਅਸਟ੍ਰਿੰਜੈਂਟ ਫੂਡ ਜਿਹੜਾ ਜ਼ਰੂਰੀ ਹੈ, ਅਸਟ੍ਰਿੰਜੈਂਟ ਮਤਲਬ ਜਿਹੜਾ ਕਿ ਉਹਨੂੰ ਰੋਕੇ। ਦਾ ਅਨਾਰ ਦਾ ਜੂਸ ਜਿਹੜਾ ਉਹ ਸਿਪ ਕਰਕੇ ਤੁਸੀਂ ਮਤਲਬ 50 ml ਸਵੇਰੇ, ਦੁਪਹਿਰੇ, ਸ਼ਾਮੀ ਲੈਣਾ। ਔਰ ਖੱਟੇ ਜੂਸ ਨਹੀਂ ਲੈਣੇ, ਜਿੱਦਾਂ ਕਿ ਸੰਤਰੇ ਦਾ, ਮੌਸੰਮੀ ਦਾ ਜੂਸ, ਪਾਈਨਐਪਲ ਦਾ, ਕੀਵੀ ਨਹੀਂ ਖਾਣੀ। ਟਮਾਟਰ ਵੀ ਜਿਹੜੇ ਨੇ ਮੈਂ ਜ਼ਿਆਦਾ ਨਹੀਂ ਅਲਾਉ ਕਰਦਾ। ਟਮਾਟਰ ਲੋਕੀ ਕਹਿੰਦੇ ਨੇ, ਕਿਉਂਕਿ ਉਹ ਦੁਖੀ ਹੋ ਜਾਂਦੇ ਮੇਰੇ ਡਾਈਟ ਪਲਾਨ ਤੋਂ ਵੀ ਟਮਾਟਰ ਖੱਟਾ ਹੈਗਾ, ਮੈਂ ਤਾਂ ਮਨਾ ਕਰਨਾ ਹੀ ਹੈ। ਪਰ ਉਹ ਟਮਾਟਰ ਕਹਿੰਦੇ ਨੇ ਅਸੀਂ ਸਬਜ਼ੀ 'ਚ ਪਾ ਲਈਏ, ਅਸੀਂ ਕੱਚਾ ਨਹੀਂ ਖਾਂਦੇ ਸਬਜ਼ੀ। ਮੈਂ ਫਿਰ ਵੀ ਬਹੁਤ ਘੱਟ ਤੁਸੀਂ ਸਬਜ਼ੀ 'ਚ ਪਾ ਸਕਦੇ ਹੋ, ਬਟ ਅਵੋਇਡ ਹੀ ਕਰੋ। ਪਿਆਜ਼ ਵੀ ਜਿਹੜੇ ਨੇ ਕੱਚੇ ਪਿਆਜ਼ ਤਾਂ ਨਹੀਂ ਖਾਣੇ। ਅਗਰ ਤੁਸੀਂ ਉਸ ਤੋਂ ਬਿਨਾਂ ਸਬਜ਼ੀ ਬਣਾ ਲਓ ਤਾਂ ਦੈਟ ਇਜ਼ ਬੈਟਰ। ਅਗਰ ਤੁਸੀਂ ਥੋੜ੍ਹਾ ਬਹੁਤ ਪਾਉਣਾ ਤਾਂ ਇਟ ਇਜ਼ ਓਕੇ, ਬਟ ਉਹ ਵੀ ਤੁਹਾਡੀ ਜਿੱਦ ਕਰਕੇ ਮੈਂ ਕਹਿ ਰਿਹਾ, ਪਰ ਮੇਰੇ ਵੱਲੋਂ ਅਲਾਉਡ ਤੁਸੀਂ ਅਲਾਉ ਨਹੀਂ ਕਰਦੇ। ਬਹੁਤ ਲੋਕੀ ਜਿੱਦ ਕਰਦੇ ਨੇ ਸਾਨੂੰ ਪਿਆਜ਼ ਤਾਂ ਅਲਾਉ ਕਰ ਦਿਓ ਸਬਜ਼ੀ 'ਚ, ਸੋ ਦੈਨ ਆਈ ਸਮ ਟਾਈਮ ਅਲਾਉ। ਬਟ ਜਦੋਂ ਜ਼ਿਆਦਾ ਫਲੇਅਰ ਹੋਏ ਉਦੋਂ ਪਿਆਜ਼ ਟੋਟਲੀ ਬੰਦ ਕਰ ਦਿਓ, ਲਸਣ ਤੇ ਪਿਆਜ਼, ਬਿਕੋਜ਼ ਦੇ ਆਲਸੋ ਇਰੀਟੇਟ। ਬਟ ਸਲੋਲੀ ਜਦੋਂ ਪੇਸ਼ੈਂਟ ਠੀਕ ਹੋ ਜਾਂਦਾ ਫਿਰ ਉਹ ਸਭ ਕੁਝ ਖਾ ਸਕਦਾ। ਮੈਂ ਐਂਡ 'ਚ ਉਹਨਾਂ ਨੂੰ ਇਹੀ ਕਹਿਣਾ, ਜਦੋਂ ਠੀਕ ਹੋ ਜਾਂਦਾ, ਵੀ ਤੁਸੀਂ ਦੁੱਧ, ਪਨੀਰ, ਲੱਸੀ ਔਰ ਹਰੀ ਮਿਰਚ ਔਰ ਲਾਲ ਮਿਰਚ ਇਹਦਾ ਪਰਹੇਜ਼ ਕਰੋ, ਤੁਹਾਨੂੰ ਬਾਕੀ ਸਭ ਕੁਝ ਅਲਾਉਡ ਹੈ ਜੀ। ਫਿਰ ਉਹ ਹੈਰਾਨ ਹੁੰਦੇ ਨੇ ਵੀ ਸਭ ਕੁਝ ਅਲਾਉਡ ਹੈ। ਪਹਿਲਾਂ ਤਾਂ ਇੰਨਾ ਸਟ੍ਰਿਕਟ ਸੀਗਾ ਡਾਈਟ ਚਾਰਟ, ਪਰ ਬਾਅਦ ਚੋਂ ਜਦੋਂ ਤੁਸੀਂ ਠੀਕ ਹੋ ਜਾਓ, ਡਿਊਰਿੰਗ ਫਲੇਅਰ ਇਹ ਸਾਰਾ ਕੁਝ ਤੁਹਾਡਾ ਬੰਦ ਹੈ। ਖੱਟੀਆਂ ਚੀਜ਼ਾਂ ਵੀ ਬੰਦ ਹੈ, ਸਪਾਈਸੀ ਫੂਡ ਵੀ ਬੰਦ ਹੈ, ਕੱਚੇ ਪਿਆਜ਼ ਵੀ, ਰਾ ਸੈਲਡ ਵੀ ਬੰਦ ਹੈ। ਸੈਲਡ ਵੀ ਨਹੀਂ ਖਾਣੇ, ਕਿਉਂਕਿ ਉਹ ਵੀ ਟੂ ਮਚ ਫਾਈਬਰ ਹੈ ਨਾ। ਤੇ ਐਲੋਵੇਰਾ ਜੂਸ ਵੀ ਨਹੀਂ ਲੈਣਾ, ਕਿਉਂਕਿ ਉਹ ਵੀ ਡਾਇਰੀਆ ਲਗਾਉਂਦਾ ਜੀ। ਤੇ ਕੋਈ ਵੀ ਕਬਜ਼ ਨੂੰ ਦੂਰ ਕਰਨ, ਕਈ ਪੇਸ਼ੈਂਟ ਕਹਿੰਦੇ ਸਾਨੂੰ ਕਬਜ਼ ਹੈ ਜੀ। ਕਈ ਐਸੇ ਕੋਲਾਈਟਸ ਪੇਸ਼ੈਂਟ ਆਉਂਦੇ ਨੇ ਜਿਹਦੇ 'ਚ ਡਾਇਰੀਆ 20 ਵਾਰੀ ਨਹੀਂ ਹੁੰਦਾ ਜੀ, 2-3 ਵਾਰੀ ਡਾਇਰੀਆ ਹੁੰਦਾ, ਬਲੱਡ ਆਉਂਦਾ। ਔਰ ਕਈ ਵਾਰੀ ਇੱਕ ਵਾਰੀ ਹੀ ਜਾਂਦਾ ਟਾਇਲਟ ਆਦਮੀ, ਪਰ ਉਹਨੂੰ ਬਲੱਡ ਆ ਰਿਹਾ ਹੁੰਦਾ। ਉਹਦੇ ਵਿੱਚ ਵੀ ਮੈਂ ਉਹਨੂੰ ਲੈਗਜ਼ੇਟਿਵ ਨਹੀਂ ਰਿਕਮੈਂਡ ਕਰਦਾ ਵੀ ਤੁਸੀਂ ਪੇਟ ਸਾਫ਼ ਕਰਨ ਵਾਲੀ ਕੋਈ ਦਵਾਈ ਨਾ ਖਾਓ, ਕਿਉਂਕਿ 1-2 ਵਾਰੀ ਤੁਸੀਂ ਖਾ ਲਈ ਤਾਂ ਤੁਹਾਨੂੰ ਡਾਇਰੀਆ ਲੱਗ ਜਾਣਾ। ਸੋ ਇਸ ਲਈ ਕੋਲਾਈਟਸ 'ਚ ਬੜੇ ਧਿਆਨ ਨਾਲ ਚੱਲਣਾ ਪੈਂਦਾ। ਮੇਰੇ ਕਈ ਪੇਸ਼ੈਂਟ ਨੇ, ਇੱਕ ਪੇਸ਼ੈਂਟ ਦਾ ਮੈਨੂੰ ਯਾਦ ਆ ਰਿਹਾ ਦੁਬਈ 'ਚ, ਉਹ ਦੁਬਈ 'ਚ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਡਿਨਰ ਵਾਸਤੇ ਤੇ ਨਾਲ ਉਹਨਾਂ ਨੇ ਆਰਡਰ करता अनार ਦਾ जूस। वो कहते हैं डॉक्टर साहब आपने मुझे अच्छा नुस्खा बता दिया है, अब मैं जब भी खाना खाता हूँ साथ में अनार का जूस पीता रहता हूँ। तो ਇਹ ਨਹੀਂ ਮੈਂ ਕਹਿੰਦਾ ਕਿ ਤੁਸੀਂ ਰੋਟੀ ਦੇ ਨਾਲ ਅਨਾਰ ਦਾ ਜੂਸ ਪੀਣਾ ਸ਼ੁਰੂ ਕਰ ਦਿਓ, ਮਤਲਬ ਥੋੜਾ 50 ml ਦਿਨ 'ਚ 2-3 ਵਾਰੀ। ਨਾਰੀਅਲ ਪਾਣੀ ਤੁਸੀਂ ਰੈਗੂਲਰ ਪੀਓ। ਨਾਰੀਅਲ ਥੋੜਾ ਜਿਹਾ ਠੰਡਾ ਹੁੰਦਾ ਨਾ, ਕਿਉਂਕਿ ਗਰਮੀ ਨਾਲ ਹੋਣ ਵਾਲਾ ਰੋਗ ਹੈ, ਤੇ ਨਾਰੀਅਲ ਪਾਣੀ ਪੀਓ। ਤੇ ਇਹਦੇ ਨਾਲ ਅੱਛਾ, ਜੇ ਵੇਟ ਵਧਾਉਣ ਵਾਸਤੇ ਕਈ ਪੇਸ਼ੈਂਟ ਕਹਿੰਦੇ ਸਾਡਾ ਵੇਟ ਲੂਜ਼ ਹੋ ਗਿਆ ਬਹੁਤ ਜ਼ਿਆਦਾ, ਆਲੂ ਖਾ ਸਕਦੇ ਹੋ ਕਿ ਨਹੀਂ? ਬਿਲਕੁਲ ਖਾ ਸਕਦੇ ਹੋ। ਆਲੂ ਖਾਓ, ਤੁਸੀਂ ਖਿਚੜੀ ਖਾਓ, ਘਿਓ ਪਾ ਕੇ ਖਾਓ। ਘਿਓ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਦੇਸੀ ਘਿਓ ਖਾ ਸਕਦੇ ਹੋ ਗਾਂ ਦਾ, ਉਹਦੇ ਨਾਲ ਤੁਹਾਡਾ ਵੇਟ ਸਟੇਬਲ ਹੋਏਗਾ, ਨਿਊਟ੍ਰੀਸ਼ਨ ਵੀ ਮਿਲੇਗੀ, ਹੈ ਨਾ। ਤੇ ਇਸ ਤਰ੍ਹਾਂ ਜੇ ਤੁਸੀਂ ਛੋਲੇ, ਰਾਜਮਾ, ਇਹੋ ਜਿਹੀਆਂ ਚੀਜ਼ਾਂ, ਦਾਲਾਂ ਸਾਰੀਆਂ ਖਾਣੀਆਂ ਚਾਹੁੰਦੇ ਹੋ, ਉਹਨੂੰ ਚੰਗੀ ਤਰ੍ਹਾਂ ਭਿਓ ਲਓ ਪਹਿਲਾਂ ਇੱਕ ਰਾਤ, ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲਓ, ਫਿਰ ਮੈਸ਼ ਕਰਕੇ ਸੂਪ ਜਿਹਾ ਬਣਾ ਕੇ ਤੁਸੀਂ ਫਿਰ ਲੈ ਸਕਦੇ ਹੋ ਜੀ, ਤਾਂ ਕਿ ਤੁਹਾਡੇ ਡਾਈਜੈਸਟਿਵ ਸਿਸਟਮ 'ਚ ਇੰਨੀ ਤਾਕਤ ਨਹੀਂ ਹੁੰਦੀ, ਉਹਨੂੰ ਪਹਿਲਾਂ ਹੀ ਤੁਸੀਂ ਡਾਈਜੈਸਟ ਹੀ ਕਰ ਲਓ ਆਲਮੋਸਟ। ਦੇਖੋ ਡਾਕਟਰ ਸਾਹਿਬ, ਕੋਲਾਈਟਸ ਬਾਰੇ ਤਾਂ ਤੁਸੀਂ ਮਤਲਬ ਕਹਿ ਲਈ ਕਿ ਇੱਕ ਬਹੁਤ ਜਿਹੜੀ ਜਾਣਕਾਰੀ ਦੇ ਦਿੱਤੀ ਕਿ ਕਿਸ ਤਰੀਕੇ ਦੀ ਪ੍ਰੋਬਲਮ ਆ, ਕਿਵੇਂ ਇਹਨੂੰ ਟ੍ਰੀਟ ਕੀਤਾ ਜਾ ਸਕਦਾ। ਸਭ ਤੋਂ ਵਧੀਆ ਗੱਲ ਜਿਹੜੀ ਤੁਸੀਂ ਡਾਈਟ ਦੱਸੀ, ਮੈਨੂੰ ਲੱਗਦਾ ਕਿ ਤੁਸੀਂ ਸਾਰਾ ਕੁਝ ਦੱਸ ਦਿੱਤਾ ਕਿ ਕੀ ਕੁਝ ਜਿਹੜਾ ਇਹ 'ਚ ਖਾਣਾ ਚਾਹੀਦਾ, ਕੀ ਕੁਝ ਅਵੋਇਡ ਕਰਨਾ ਚਾਹੀਦਾ। ਹੁਣ ਅਸੀਂ ਹੋਰ ਪ੍ਰੋਬਲਮ, ਕਿਉਂਕਿ ਪੇਟ ਨਾਲ ਜੁੜੀਆਂ ਹੋਰ ਬੜੀਆਂ ਪ੍ਰੋਬਲਮਸ ਨੇ ਜਿਹੜੀਆਂ ਆਮ ਹੀ ਮੰਨਿਆ ਜਾਂਦਾ ਹੈ ਕਿ ਨਹੀਂ ਨੋਰਮਲ ਆ, ਕਈ ਵਾਰ ਲੋਕ ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਜਿਵੇਂ ਐਸਿਡਿਟੀ। ਇਸ ਨੂੰ ਆਮ ਮੰਨਿਆ ਜਾਂਦਾ, ਲੋਕ ਕਹਿੰਦੇ ਕੋਈ ਗੱਲ ਨਹੀਂ, ਐਸਿਡਿਟੀ ਹੋ ਗਈ ਸੀ ਅੱਜ, ਤਾਂ ਉਸ ਨੂੰ ਕੰਸਲਟ ਨਹੀਂ ਕਰਦੇ, ਉਸ ਨੂੰ ਬਿਮਾਰੀ ਵੀ ਨਹੀਂ ਜ਼ਿਆਦਾ ਮੰਨਦੇ। ਉਸ ਬਾਰੇ ਤੁਸੀਂ ਦੱਸੋ ਕਿ ਕਿੰਨੀ ਕੁ ਪ੍ਰੋਬਲਮ ਕ੍ਰੀਏਟ ਕਰਦੀ ਹੈ, ਜੋ ਉਸ ਤੋਂ ਬਾਅਦ ਜਦੋਂ ਅਸੀਂ ਅਵੋਇਡ ਕਰਦੇ ਹਾਂ ਤਾਂ ਕੀ ਕੁਝ ਪ੍ਰੋਬਲਮ ਜਿਹੜੀਆਂ ਅੱਗੇ ਜਾ ਕੇ ਹੋ ਸਕਦੀਆਂ ਇਸ ਨਾਲ? ਐਸਿਡਿਟੀ ਜਿਹੜੀ ਹੈ ਜੀ, ਜਿਹੜਾ ਸਾਡਾ ਸਟਮਕ ਹੈ ਨਾ, ਜਿਹੜਾ ਥੈਲੀ ਹੈ, ਜਦੋਂ ਅਸੀਂ ਖਾਣਾ ਖਾਂਦੇ ਹਾਂ ਥੈਲੀ 'ਚ ਪੈਂਦਾ, ਦੈਟ ਇਜ਼ ਕਾਲਡ ਸਟਮਕ। ਸਟਮਕ 'ਚ ਜਿੱਦਾਂ ਹੀ ਖਾਣਾ ਆਇਆ ਤੇ ਉਹਨੇ ਸਟਮਕ ਨੇ ਐਸਿਡ ਰਿਲੀਜ਼ ਕਰਨਾ,
ਉਹਨੂੰ ਪਚਾਉਣ ਵਾਸਤੇ। ਇਹ ਨਾਰਮਲ ਫੰਕਸ਼ਨ ਹੈ, ਇਹਨੂੰ ਫਿਜ਼ੀਓਲੋਜੀਕਲ ਫੰਕਸ਼ਨ ਕਹਿੰਦੇ ਆ ਵੀ ਨਾਰਮਲੀ ਇਦਾਂ ਹੁੰਦਾ। ਪਰ ਤੁਸੀਂ ਜੇ ਉਹਦੇ 'ਚ ਮਿਰਚਾਂ ਮਸਾਲੇ ਚਾਹ ਖਾਲੀ ਪੇਟ ਚਾਹ ਪੀਓ, ਖਾਲੀ ਪੇਟ ਕੁਛ ਜਾਂ ਖਾਲੀ ਪੇਟ ਜ਼ਿਆਦਾ ਦੇਰ ਰਹੋ ਤਾਂ ਸਟਮਕ ਜਿਹੜਾ ਨਾ ਐਸਿਡ ਕੱਢਦਾ ਜ਼ਿਆਦਾ ਜੀ, ਤੇ ਉਹਨੂੰ ਪਚਾਉਣ ਵਾਸਤੇ ਜਾਂ ਉਹਦਾ ਟਾਈਮ ਹੋ ਜਾਂਦਾ ਤੇ ਉਸ ਤਰ੍ਹਾਂ ਫਿਰ ਉਹ ਐਸਿਡ ਬਣਨਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ। ਤੇ ਅਗਰ ਲੋਕੀ ਕੀ ਕਰਦੇ ਨੇ ਇੱਕ ਤਾਂ ਸਵੇਰੇ ਸਵੇਰੇ ਉੱਠਦੇ ਚਾਹ ਪੀਂਦੇ ਨੇ। ਬਿਲਕੁਲ, ਬਹੁਤ ਰੂਟੀਨ ਹੈਗਾ ਕਿ ਸਵੇਰੇ ਉੱਠਦੇ ਸਭ ਤੋਂ ਪਹਿਲਾਂ ਚਾਹ ਪੀਣੀ ਆ, ਔਰ ਬਹੁਤੇ ਲੋਕ ਤਾਂ ਖਾਲੀ ਪੇਟ ਪੀਂਦੇ ਨੇ, ਇਹ ਜਾਣਨ ਤੋਂ ਬਾਅਦ ਵਿੱਚ ਵੀ ਨਹੀਂ ਅਸੀਂ ਸਵੇਰੇ ਸਵੇਰੇ ਕੁਝ ਖਾ ਨਹੀਂ ਸਕਦੇ, ਸਿਰਫ ਖਾਲੀ ਚਾਹ ਦੈਟ ਇਜ਼ ਵੈਰੀ ਵੈਰੀ ਬੈਡ ਹੈਬਿਟ। ਦੈਟ ਇਜ਼ ਨਾਟ ਬੈਡ ਟੀ, ਦੈਟ ਇਜ਼ ਬੈਡ ਟੀ। ਠੀਕ ਹੈ ਨਾ, ਉਹ ਬੈਡ ਟੀ ਜਿਹੜੀ ਆ ਉਹ ਐਸਿਡ ਬਣਾਉਣਾ ਸ਼ੁਰੂ ਕਰ ਦਿੰਦੀ ਹੈ ਸਵੇਰੇ ਹੀ। ਤੇ ਤੁਸੀਂ ਸਵੇਰੇ ਸਵੇਰੇ ਨਾਰੀਅਲ ਪਾਣੀ ਪੀਆ ਕਰੋ, ਚਾਹ ਨਾ ਪੀਆ ਕਰੋ। ਔਰ ਲੋਕੀ ਕਹਿੰਦੇ ਨੇ ਵੀ ਸਾਨੂੰ ਤਾਂ ਆਦਤ ਪੈ ਗਈ, ਅਸੀਂ ਤਾਂ ਸਾਡੇ ਤੋਂ ਉੱਠ ਨਹੀਂ ਹੁੰਦਾ। ਉੱਠ ਤੁਹਾਨੂੰ ਕੋਈ ਚਾਹ ਦੀ ਨਹੀਂ ਲੱਤ ਪਈ, ਤੁਹਾਨੂੰ ਸ਼ੂਗਰ ਦੀ ਲੱਤ ਪਈ ਹੈ, ਕਿਉਂਕਿ ਤੁਸੀਂ ਤੁਹਾਡੀ ਸ਼ੂਗਰ ਲੋ ਹੀ ਹੁੰਦੀ, ਸਵੇਰੇ ਸਵੇਰੇ ਉੱਠਦੇ ਹੋ, ਰਾਤੀ ਖਾਣਾ ਖਾਧਾ ਹੁੰਦਾ 8-9 ਵਜੇ, ਉਹ 12-13 ਘੰਟੇ ਦਾ ਗੈਪ ਪਿਆ ਹੁੰਦਾ ਤੇ ਸ਼ੂਗਰ ਖਾਣਾ ਪਚ ਗਿਆ ਹੁੰਦਾ ਤੇ ਲੋ ਸ਼ੂਗਰ ਹੋ ਜਾਂਦੀ, ਤਾਂ ਬੰਦਾ ਕਹਿੰਦਾ ਕਿ ਥੋੜੀ ਚੀਨੀ ਵਾਲੀ ਚਾਹ ਪੀਓ ਫਟਾਫਟ ਜੀ, ਤਾਂ ਕਿ ਉੱਠਣ ਜੋਗੇ ਹੋਈਏ। ਸੋ ਉਸ ਆਦਤ ਤੋਂ ਨਿਕਲੋ। ਜਿੱਦਾਂ ਨਸ਼ੇੜੀ ਜਿਹੜੇ ਨਸ਼ੇ ਦੇ ਆਦੀ ਹੋਏ ਨੇ, ਉੱਦਾਂ ਤੁਸੀਂ ਚਾਹ ਦੇ ਆਦੀ ਹੋਈ ਹੈ, ਤੁਸੀਂ ਚਾਹ ਤੋਂ ਕਿਸੇ ਹੋਰ ਤੇ ਸ਼ਿਫਟ ਕਰ ਜਾਓ, ਨਾਰੀਅਲ ਪਾਣੀ ਤੇ ਸ਼ਿਫਟ ਕਰ ਲਓ, ਕੋਈ ਹਰਬਲ ਟੀ ਥੋੜੀ ਬਹੁਤ ਪੀ ਲਓ ਬਿਨਾ ਮਿਲਕ ਦੀ, ਉਹ ਹੈਵੀ ਨਹੀਂ ਹੋਏਗੀ ਕਮ ਸੇ ਕਮ ਜੀ, ਹੈ ਨਾ। ਕੋਈ ਹਰਬਲ ਟੀ ਪੀ ਲਓ ਜਿਹੜੀ ਬਹੁਤ ਜ਼ਿਆਦਾ ਗਰਮ ਨਾ ਹੋਏ, ਕਿਤੇ ਲਾਚੀਆਂ ਲੁਚੀਆਂ ਵਾਲੀ ਜ਼ਿਆਦਾ ਇਲਾਚੀ ਅਦਰਕ ਪਾ ਕੇ ਨਹੀਂ ਚਾਹ ਪੀਣੀ ਸਵੇਰੇ ਸਵੇਰੇ। ਤੁਸੀਂ ਸਿੰਪਲ ਜਿਹੜੀ ਆ ਗ੍ਰੀਨ ਟੀ ਪੀ ਲਓ ਜਾਂ ਹਰਬਲ ਟੀ ਜਿਹੜੀ ਹੈ ਲੈਮਨ ਗ੍ਰਾਸ ਦੀ ਟੀ ਪੀ ਲਓ, ਹੈ ਨਾ। ਤੇ ਨਾਰੀਅਲ ਪਾਣੀ ਪੀ ਲਓ, ਉਹਦੇ ਨਾਲ ਤੁਸੀਂ ਰੂਟੀਨ ਸ਼ੁਰੂ ਕਰ ਲਓ। ਦੂਸਰਾ ਜਿਹੜਾ ਹੈਗਾ, ਜਿਹੜਾ ਖਾਣ ਪੀਣ ਦਾ ਟਾਈਮ ਹੈ ਉਹ ਆਪਣਾ ਔਰਗੇਨਾਈਜ਼ ਕਰ ਲਓ। ਔਰ ਜ਼ਿਆਦਾ ਐਸਿਡ ਬਣਦਾ ਤਾਂ ਇੱਕ ਧਨੀਏ ਦਾ ਸਿੰਪਲ ਰਸ ਕੱਢ ਕੇ ਨਾ ਉਹ ਤੁਸੀਂ ਸਵੇਰੇ ਸਵੇਰੇ ਲੈ ਲੈਣਾ, ਧਨੀਏ ਦਾ ਤੇ ਥੋੜਾ ਘੀਏ ਦਾ ਜੀ। ਧਨੀਆ ਪੁਦੀਨਾ ਤੇ ਘੀਆ, ਤਿੰਨ ਚੀਜ਼ਾਂ ਤੁਸੀਂ ਨੋਟ ਕਰ ਲਓ। ਥੋੜਾ ਜਿਹਾ ਘੀਆ ਲੈ ਲਿਆ, ਥੋੜਾ ਜਿਹਾ ਧਨੀਆ ਦਾ ਰਸ ਲੈ ਲਿਆ, ਥੋੜਾ ਪੁਦੀਨੇ ਦਾ ਰਸ ਲੈ ਲਿਆ, ਉਹ ਤਿੰਨੋਂ ਮਿਕਸ ਕਰਕੇ ਤੁਸੀਂ ਸਵੇਰੇ ਸਵੇਰੇ ਇਹਨਾਂ ਦਾ ਜੂਸ ਕੱਢ ਕੇ ਉਹ ਲੈ ਲੈਣਾ। ਉਹਦੇ ਨਾਲ ਤੁਹਾਡਾ ਐਸਿਡ ਬੈਲੈਂਸ ਹੋ ਜਾਏਗਾ ਜੀ। ਔਰ ਜੇ ਕੋਈ ਪੇਟ 'ਚ ਦਰਦ ਹੈ ਗੈਸਟਰਾਈਟਸ ਕਰਕੇ, ਤਾਂ ਜੀਰਾ ਸੌਂਫ ਤੇ ਧਨੀਆ ਇਹਨਾਂ ਦਾ ਕਾੜਾ ਬਣਾ ਲਓ, ਉਹਦੇ ਨਾਲ ਤੁਹਾਡਾ ਗੈਸ ਵਗੈਰਾ ਖਤਮ ਹੋ ਜਾਏਗੀ। ਜੇ ਬਹੁਤ ਜ਼ਿਆਦਾ ਦਰਦ ਹੈ ਤਾਂ ਅਜਵਾਇਣ ਵੀ ਪਾ ਲਓ ਜੀ। ਉਹਦੇ 'ਚ ਦਾਲਚੀਨੀ ਨਹੀਂ ਪਾਣੀ, ਲੌਂਗ ਨਹੀਂ ਪਾਣੇ, ਇਲਾਚੀਆਂ ਨਹੀਂ ਪਾਣੀਆਂ। ਕਈ ਲੋਕੀ ਲੌਂਗ ਇਲਾਚੀ ਦਾਲਚੀਨੀ ਪਾ ਲੈਂਦੇ ਨੇ, ਉਹਦੇ ਨਾਲ ਐਸਿਡਿਟੀ ਵੱਧ ਜਾਂਦੀ ਹੈ, ਉਹ ਗਰਮ ਹੁੰਦੀਆਂ ਚੀਜ਼ਾਂ, ਹੈ ਨਾ। ਗਰਮ ਅਜਵਾਇਣ ਵੀ ਹੈ, ਪਰ ਅਜਵਾਇਣ ਜਿਹੜੀ ਆ ਉਹ ਗੈਸ ਨੂੰ ਖਤਮ ਕਰਦੀ ਹੈ, ਪੇਨ ਨੂੰ ਖਤਮ ਕਰਦੀ ਹੈ। ਮੈਂ ਕਈ ਐਸੇ ਪੇਸ਼ੈਂਟ ਦੇਖੇ ਜਿਹੜੇ ਕਿ ਐਸਿਡਿਟੀ ਕਰਕੇ ਗੈਸਟਰਾਈਟਸ ਕਰਕੇ ਛਾਲਾ ਮਾਰ ਰਹੇ ਸੀ, ਚੀਕਾਂ ਮਾਰ ਰਹੇ ਸੀ ਕਿ ਬਹੁਤ ਦਰਦ ਹੋ ਰਹੀ ਹੈ, ਬਹੁਤ ਦਰਦ ਹੋ ਰਹੀ ਹੈ ਨਾ। ਤੇ ਉਹ ਦਰਦ ਜਿਹੜੀ ਹੈ ਇਮੀਡੀਏਟਲੀ ਰਿਲੀਫ ਮਿਲਦਾ ਜੀ। ਅਜਵਾਇਣ 'ਚ ਇੱਕ ਐਸਾ ਕੈਮੀਕਲ ਹੁੰਦਾ ਜਿਹੜਾ ਇਮੀਡੀਏਟਲੀ ਪੇਨ ਨੂੰ ਦੂਰ ਕਰਦਾ, ਪੇਨ ਤੋਂ ਰਿਲੀਫ ਮਿਲਦਾ। ਤੇ ਜੀਰਾ ਸੌਂਫ ਅਜਵਾਇਣ ਦਾ ਹੋ ਗਿਆ। ਉਸ ਤੋਂ ਬਾਅਦ ਇੰਡਸਟਰੀਅਲ ਫੂਡ ਟੋਟਲੀ ਅਵੋਇਡ ਕਰੋ। ਜਿਹੜਾ ਕਿ ਅਸੀਂ ਸਨੈਕਸ ਖਾਂਦੇ ਨਾ, ਸਮੋਸੇ ਕਚੌੜੀਆਂ, ਫਾਸਟ ਫੂਡ, ਢੋਕਲਾ, ਇੰਡੀਅਨ ਸਨੈਕਸ, ਹੈ ਨਾ, ਇਹ ਸਮੋਸੇ ਟਿੱਕੀਆਂ ਕਚੌੜੀਆਂ ਗੋਲ ਗੱਪੇ ਔਰ ਇਹ ਸਭ ਚੀਜ਼ਾਂ, ਉਹਨਾਂ ਨੂੰ ਅਵੋਇਡ ਕਰੋ। ਦੇਸੀ ਘਿਓ ਜ਼ਰੂਰ ਖਾਓ। ਅਗਰ ਦੇਸੀ ਘਿਓ ਜਿੱਥੇ ਕਿਤੇ ਸੱਟ ਵੱਜੀ ਹੁੰਦੀ ਹੈ ਨਾ ਜੀ, ਉੱਥੇ ਉਹ ਘਿਓ ਇੱਕ ਮਲਮ ਦੀ ਤਰ੍ਹਾਂ ਕੰਮ ਕਰਦਾ। ਤੇ ਦੇਸੀ ਘਿਓ ਜਿਹੜਾ ਨਾ ਉਹ ਅਗਨੀ, ਜਦੋਂ ਅਸੀਂ ਹਵਨ ਕਰਦੇ ਹਾਂ ਉਦੋਂ ਵੀ ਘਿਓ ਪਾਉਂਦੇ ਹਾਂ ਉਹਨੂੰ, ਤਾਂ ਕਿ ਅਗਨੀ 'ਚੋਂ ਧੂੰਆਂ ਨਾ ਨਿਕਲੇ, ਕੰਟਰੋਲ 'ਚ ਰਹੇ ਅਗਨੀ। ਇੱਦਾਂ ਹੀ ਸਾਡੀ ਡਾਈਜੈਸਟਿਵ ਫਾਇਰ ਕੰਟਰੋਲ 'ਚ ਰਹੇਗੀ ਅਗਰ ਅਸੀਂ ਰੋਟੀ ਦੇ ਨਾਲ ਘਿਓ ਖਾਵਾਂਗੇ। ਉਹਦੇ ਨਾਲ ਐਸਿਡਿਟੀ ਹੋਏਗੀ ਨਹੀਂ, ਨੈਚੁਰਲੀ ਕਿਉਰ ਹੀ ਹੋ ਜਾਏਗੀ। ਬਾਕੀ ਅਲਕੋਹਲ ਲੈਣ ਨਾਲ ਵੀ ਐਸਿਡਿਟੀ ਹੁੰਦੀ ਹੈ, ਤੇ ਉਹ ਤਾਂ ਸਾਡੇ ਪੰਜਾਬ ਦੇ ਸਾਰੇ ਲੋਕੀ ਅਲਕੋਹਲ 'ਚ ਡੁੱਬੇ ਹੋਏ ਨੇ, ਹੈ ਨਾ। ਤੇ ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਕਿ ਛੱਡੋ ਇਹਨੂੰ ਤੇ ਅਲਕੋਹਲ ਤੋਂ ਬਚੋ। ਬਿਲਕੁਲ ਡਾਕਟਰ ਸਾਹਿਬ, ਸਮਾਂ ਬਹੁਤ ਘੱਟ ਹੈ, ਬਟ ਚਾਹੁੰਦੇ ਹੁੰਦੇ ਇਹ ਜ਼ਰੂਰ ਦੱਸੋ, ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਨੂੰ ਬੜੀ ਆਮ ਜੀ ਪ੍ਰੋਬਲਮ ਸਮਝਦੇ ਆ, ਕਹਿੰਦੇ ਐਸਿਡਿਟੀ ਆ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ, ਤਾਂ ਉਹਨਾਂ ਨੂੰ ਲੱਗਦਾ ਕਿ ਡਾਕਟਰ ਤੋਂ ਜਾਣ ਦੀ ਕੋਈ ਲੋੜ ਨਹੀਂ ਹੈਗੀ, ਆ ਇੱਕ ਦੋ ਚੀਜ਼ਾਂ ਖਾ ਲਾਂਗੇ। ਬਟ ਜੇ ਰੈਗੂਲਰ ਇਹ ਪ੍ਰੋਬਲਮ ਹੋ ਰਹੀ ਹੈ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰੀਕੇ ਦੀ ਅੱਗੇ ਜਾ ਕੇ ਵੱਧ ਕੇ ਪ੍ਰੋਬਲਮ ਜਿਹੜੀ ਆ ਹੋ ਸਕਦੀ ਹੈ, ਜਾਂ ਕਿੰਨਾ ਕਿ ਇਹਨੂੰ ਟਰੀਟ ਕਰਾਉਣਾ ਜਿਹੜਾ ਉਹ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ? ਕਿਉਂਕਿ ਜਿਹੜੇ ਲੋਕੀ ਬਹੁਤ ਆਮ ਲੈਂਦੇ ਇਸ ਚੀਜ਼ ਨੂੰ, ਉਹਨਾਂ ਲਈ ਕੀ ਸੁਨੇਹਾ ਦਿੰਦੇ ਹੋ? ਦੇਖੋ ਜੀ, ਐਸਿਡਿਟੀ ਕਈ ਵਾਰੀ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਮੈਨੂੰ ਹਾਰਟ ਅਟੈਕ ਹੀ ਹੋਣ ਵਾਲਾ, ਇੰਨੀ ਪੇਨ ਕਰਦੀ ਹੈ। ਲੋਕੀ ਹਸਪੀਟਲ ਭੱਜਦੇ ਨੇ, ਉੱਥੇ ਜਾ ਕੇ ਹਾਰਟ ਦੇ ਟੈਸਟ ਵੀ ਹੋ ਜਾਂਦੇ ਨੇ, ਬੜਾ ਕੁਝ ਹੋ ਜਾਂਦਾ, ਔਰ ਅਲਟੀਮੇਟਲੀ ਨਿਕਲਦੀ ਗੈਸ ਐਸਿਡਿਟੀ ਹੈ ਨਾ। ਤੇ ਐਸਿਡਿਟੀ ਜਿਹੜੀ ਹੈ ਇੰਨੀ ਮਾਈਨਰ ਪ੍ਰੋਬਲਮ ਨਾ ਸਮਝੋ। ਐਸਿਡਿਟੀ ਕਰਕੇ ਹੀ ਪ੍ਰੈਸ਼ਰ ਪੈਂਦਾ ਹਾਰਟ ਤੇ ਵੀ, ਔਰ ਐਸਿਡਿਟੀ ਜਿਹੜੀ ਹੈ ਉਹ ਅਲਸਰ ਵੀ ਬਣਾ ਸਕਦੀ ਹੈ। ਐਸਿਡਿਟੀ ਜਿਹੜੀ ਹੈ ਉਹ ਗੈਸਟ੍ਰਿਕ ਅਲਸਰ, ਈਵਨ ਕੈਂਸਰ ਤੱਕ ਹੋ ਜਾਂਦਾ ਜੀ।
ਸਟਮਕ ਦਾ ਜਿਹੜਾ ਕਨਸਟੈਂਟ ਐਸਿਡ ਕਈ ਸਾਲਾਂ ਜੇ ਲਗਾਤਾਰ ਇਹ ਪ੍ਰੋਬਲਮ ਲਗਾਤਾਰ ਰਹੀ ਜਾਵੇ, ਐਸਿਡਿਟੀ ਕਿਸੇ ਦੀ ਖਤਮ ਹੀ ਨਾ, ਉਹ ਗੋਲੀਆਂ ਖਾਈ ਜਾਂਦੇ ਨੇ ਐਸਿਡਿਟੀ ਖਤਮ ਕਰਾਣੀ ਹੈ ਖਾਲੀ ਪੇਟ, ਉਹ ਖਾਲੀ ਪੇਟ ਕੈਪਸੂਲ ਖਾ ਲੈਂਦੇ ਨੇ, ਉਹ ਕੈਪਸੂਲ ਜਿਹੜਾ ਉਹ ਫਿਰ ਐਸਿਡ ਨੂੰ ਅੰਦਰ ਹੀ ਦੱਬ ਦਿੰਦਾ, ਪ੍ਰੋਟੋਨ ਪੰਪ ਇਨਹਿਬਿਟਰ ਨੂੰ ਕਹਿੰਦੇ ਨੇ, ਉਹ ਅੰਦਰ ਹੀ ਦੱਬੀ ਰੱਖਦਾ, ਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਐਸਿਡ ਅੰਦਰ ਹੀ ਰਹਿ ਜਾਂਦਾ, ਤਾਂ ਉਹ ਅਲਟੀਮੇਟਲੀ ਕੈਂਸਰ ਤੱਕ ਬਣਾ ਸਕਦਾ। ਇਸ ਲਈ ਐਸਿਡਿਟੀ ਨੂੰ ਤੁਸੀਂ ਬੈਲੈਂਸ ਕਰੋ। ਪਾਣੀ, ਸਿੰਪਲ ਪਾਣੀ ਵੀ ਤੁਸੀਂ ਰੈਗੂਲਰ ਪੀਓਗੇ। ਇੱਕ ਦਿਨ ਦਾ ਹਫਤੇ 'ਚ ਤੁਸੀਂ ਫਾਸਟ ਰੱਖਿਆ ਕਰੋ, ਇੱਕ ਦਿਨ ਦਾ ਕੁਝ ਨਹੀਂ ਖਾਣਾ ਉਸ ਦਿਨ ਤੁਸੀਂ ਜਿੱਦਾਂ ਪਰਮਾਤਮਾ ਦਾ ਨਾਮ ਲੈ ਕੇ ਇੱਕ ਦਿਨ ਬ੍ਰੇਕ ਦਿਓ ਆਪਣੇ ਪੇਟ ਨੂੰ। ਫਰੂਟਸ ਖਾ ਸਕਦੇ ਹੋ ਹਨਾ। ਪੁਰਾਣੇ ਜ਼ਮਾਨੇ 'ਚ ਰੱਖਦੇ ਹੀ ਸੀਗੇ ਲੋਕੀ, ਦੁੱਧ ਵਗੈਰਾ ਪੀ ਸਕਦੇ ਸੀਗੇ ਹਨਾ, ਤੇ ਥੋੜਾ ਮਤਲਬ ਦੁੱਧ ਵੀ ਜਿਹੜਾ ਨਾ ਉਹਦੇ ਥੋੜਾ ਜਿਹਾ ਪਾਣੀ ਪਾ ਕੇ, ਪਿਓਰ ਦੁੱਧ ਤੁਸੀਂ ਡਾਈਜੈਸਟ ਨਹੀਂ ਕਰ ਪਾਉਣਾ, ਪਹਿਲਾਂ ਤੁਸੀਂ ਆਪਣਾ ਫੂਡ ਇੰਨਾ ਇਨਬੈਲੈਂਸ ਕੀਤਾ, ਤੇ ਫਰੂਟਸ ਵਗੈਰਾ ਖਾਓ ਉਸ ਦਿਨ, ਤਾਂ ਤੁਹਾਡੀ ਐਸਿਡਿਟੀ ਠੀਕ ਰਹੇਗੀ। ਬਿਲਕੁਲ ਡਾਕਟਰ ਸਾਹਿਬ, ਧੰਨਵਾਦ ਇਸ ਸਾਰੀ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ। ਸੋ ਬਹੁਤ ਜਿਹੜੀ ਕੀਮਤੀ ਜਾਣਕਾਰੀ ਸੀਗੀ। ਬਹੁਤ ਸਾਰੇ ਲੋਕ ਇਹਨਾਂ ਨੂੰ ਆਮ ਪ੍ਰੋਬਲਮ ਨੂੰ ਸਮਝਦੇ ਨੇ ਕਿ ਆਮ ਪ੍ਰੋਬਲਮ ਹੈ, ਕੋਈ ਗੱਲ ਨਹੀਂ, ਬਟ ਜਿਵੇਂ ਤੁਸੀਂ ਦੱਸਿਆ ਕਿ ਜੇ ਅਸੀਂ ਇਗਨੋਰ ਕਰਦੇ ਹਾਂ ਤਾਂ ਜਿਹੜਾ ਕਿਸ ਤਰੀਕੇ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ, ਜਿਸ ਦਾ ਨਾਮ ਸੁਣ ਕੇ ਵੀ ਡਰ ਲੱਗਦਾ ਹੈ ਕਿ ਅਜਿਹਾ ਕੁਝ ਹੋ ਸਕਦਾ ਹੈ। ਸੋ ਬਹੁਤ ਬਹੁਤ ਸ਼ੁਕਰੀਆ ਇਸ ਸਾਰੀ ਜਾਣਕਾਰੀ ਲਈ। ਥੈਂਕ ਯੂ ਜੀ। ਸੋ ਇਹ ਸਨ ਡਾਕਟਰ ਵਿਕਰਮ ਚੌਹਾਨ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਰਾ ਐਕਸਪਲੇਨ ਕੀਤਾ ਕੁਝ ਜਿਹੜੀਆਂ ਪੇਟ ਨਾਲ ਜੁੜੀਆਂ ਬਿਮਾਰੀਆਂ ਦੇ ਲਈ। ਤੇ ਖਾਸ ਗੱਲ ਇਹ ਸੀ ਕਿ ਅੱਜ ਜਿਹੜੇ ਟੌਪਿਕ ਨੂੰ ਅਸੀਂ ਛੂਹਿਆ ਸੀਗਾ, ਇਹ ਪੇਟ ਦੀਆਂ ਬਿਮਾਰੀਆਂ ਜਾਂ ਸਟਮਕ ਅਪਸੈਟ ਹੋਣਾ ਇੱਕ ਆਮ ਜਿਹੀ ਗੱਲ ਨਹੀਂ ਹੈ। ਇਸ ਤੋਂ ਪੂਰੇ ਸਰੀਰ ਦੇ ਵਿੱਚ ਸਾਡੇ ਹੋਣ ਵਾਲੀਆਂ ਜਿਹੜੀਆਂ ਹੋਰ ਆਰਗੈਨਸ ਨੂੰ ਵੀ ਜਿਹੜੀਆਂ ਇਫੈਕਟ ਕਰਦੀਆਂ ਨੇ। ਸੋ ਇਸ ਲਈ ਪੇਟ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸੋ ਡਾਕਟਰ ਸਾਹਿਬ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਟੀਵੀ ਸਕਰੀਨ ਤੇ ਉਹਨਾਂ ਦਾ ਨੰਬਰ ਲਗਾਤਾਰ ਜਿਹੜਾ ਫਲੈਸ਼ ਹੋ ਰਿਹਾ ਸੀਗਾ। ਸੋ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਬਹੁਤ ਸਾਰੇ ਸਾਡੇ ਵਿਦੇਸ਼ਾਂ ਵਿੱਚ ਜਿਹੜੇ ਬੈਠੇ ਨੇ ਸਾਡੇ ਵਿਊਅਰਸ ਨੇ ਜਿਹੜੇ ਹੈਗੇ ਨੇ, ਸੋ ਉਹ ਵੀ ਉਹਨਾਂ ਨੂੰ ਕੰਟੈਕਟ ਕਰ ਸਕਦੇ ਨੇ, ਕਿਉਂਕਿ ਵਿਦੇਸ਼ਾਂ ਵਿੱਚ ਬਹੁਤ ਸਾਰੀਆਂ ਦਵਾਈਆਂ ਉਹਨਾਂ ਵੱਲੋਂ ਭੇਜੀਆਂ ਜਾਂਦੀਆਂ ਨੇ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਵਿਜ਼ਨ ਪੰਜਾਬ ਟੀਵੀ, ਹਰ ਕਦਮ ਤੁਹਾਡੇ ਨਾਲ।